है नहीं प्रीत। हाँ चाची। जा। हाँ चाची। तुम इधर किधर जानी है? मैं तो बब्बू के जानी हूँ। बब्बू के? क्यों, कोई काम है? काम है साडे ना, जे रिश्तेदार आउणगे ते ओ रख गई थी मैं कास्टर्ड बना के दूध वाला उन्होंने फ्रिज च सवेरे गर्म थी ज्यादा मैं रखे ही, मैं हूँ ले आनी, ठंडा हो गया होना। थोड़े घर फ्रिज है नी? ना चाची है नहीं गा फ्रिज, असी ने लिया नहीं हैगा। ओहो, यही जी चीज मैंने भला किमें सरदा मैनू ऐ दस। बंदा तेरा नौकरी वाला सुख ने 30-40 हज़ार रुपये तनखा दा लैंदा, फ्रिज तो पहले होनी चाहिए। नौकरी वाला तो चाची हैगा, फिर उई थोड़ी पैसे खराब करने, बिल किन्ना आउंदा बिजली दा, फिर भरना औखा हो जाता। ओहो नहीं, लोगों ने जाना कहड़ा सौखा पिया है। कोई ना, उन्हां नाल तो साडा घर वाला कम है, जे कोई उन्हां नूं चीज़ की लोड़ होंदी साडे भज के आ जांदे ने। मेरी गल सुन लै प्रीत, किन्ने घर वाला कम होवे फिर भी बंदा ना आवाजाई नफरत तो मनदे हुंदा। चल चाची मैं फिर कर दी तेरे नाल गल आके, मैं लेट हुंदी आ, रिश्तेदार आ जाणगे। चंगा चंगा। मूं तां नक्क ते मक्खी नहीं बैठण दिंदी, हैं फिर जे लैंदी जांदी गल्लां मारदी बड़ियां बड़ियां खुदा नूं टाकी लाउण वालियां। ना देख ले कमाल कर दी बिंगे गोडे वाली, आप नूं तैनूं है नहीं किसी की खैख है नहीं, जवाक ने ओ बारे बैठे ने हुक्म चलाउंदी है मेरे ते, कहनी फ्रिज नहीं हैगा सोडे, रोज़ तू लोगों ने फिरदी कदे ए बढ़ गई कदे ए बढ़ गई। हूँ गल तो देख चाची की भी सही है, घरें सब कुछ है, रंग लाए हुए ने परमात्मा दे, पर साडे वाला कंजूस इन्हें भी मैनू दुख दे रखे, एक पंजी नहीं खर्च के राजी, एक पंजी भी पता नहीं कि छाती से धरके लेके जाऊगा। कोई ना अज आ जाते घर कर दी गल भी मैं नहीं लोगों के फ्रिजा से समान तरन जाती हैगी, आंडना गमांडना सौ कुछ कहदियां ने, ना सड़े हाण मैं सौ कुछ कह के गई है, यदि सौ सौ सुननिया पैदा ने मैनू। सीबो किन्ने दिन हो गए किसी के घर अग नहीं लाई, ला दे फिर हूँ लगू पता दो जी का किमें पड़ते रखती फिर है। कहनी लै मैं तो आपके जान के नहीं मंगाऊँगी, ता ही सानू तो लड़ नहीं पैंती। लड़ क्यों नहीं पैंती जो लोगों के घर से फिर उदो लड़ पैंती है, हैं आए कहीं भी साढ़े घर का भेद ना भी किसी को लिया के नहीं दिता भाई, बथेरा कहती है चीज़ में तो कहती है वो लिया के नहीं दिता, वो कि कहने चाह है ये उ तुरी फिर है लोगों ने मंगती। शुक्र है रब ने धुप कड़ती, नहीं धुंद च ना ना तो चले मोटरसाइकिल ना कुछ दिखे। चल हूँ माड़ा जाके आने, प्रीत पता नहीं कितने रह गई, आ गई। मैं तो आ गई जी, मेरी एक गल सुनो, हूँ तो फ्रिज लिया के दो। वो तेरा दिमाग ठीक है, फ्रिज वाली गल किधर ते आ गई? की गल हुण मैं रोज रोज लोकां दे घरे तर क्या करां फ्रिज च जाके समान? तैनूं कहा किसे ने कुछ? किसे ने कुछ नहीं कहा, बस मैं सोनू कहता भी मैनूं फ्रिज चाहीदा तां फ्रिज चाहीदा, अज्जे लेके आवांगे फ्रिज। ओहो ऐ तां दस दे, जेदा बब्बू कहने तैनूं कुछ कहा कोई मेणा मारिया फिर तां गल लैदी है। बब्बू कहिंदा कुछ नहीं कहा जी, आ नहीं हैगी अपनी बीही च बिंगे गोडे वाली, वो मार दित्ती ताने मैंने, कहनी सोडे इन्ने पैसे कमाउंदा तेरे घर वाली दी इन्नी नौकरी उहने, कहिंदी तुसीं इक फ्रिज नहीं लै सकदे? कह तू दवा दे फिर। ना उहनूं मैं क्यों कहां, तुसीं आप नहीं दवा सकदे मैनूं फ्रिज? ओह उहदा तां कम है लोकां दे घर च कलेश कराउणा, तू उहदी गल्लां च आ गई। गल्लां च क्यों ना मैं, हुण रोज रोज जाणा कहड़ा सौखा है, कई वारी सब्जी भज जांदी ओह फिर बब्बू के फ्रिज च रख के आउंदी आ, दुद्ध हुंदा ओह भी बब्बू के फ्रिज च रख के आउंदी आ, मैं नहीं हुण लोकां दे घरे जा सकदी। तेरा तां दिमाग हिल गया, इन्ना खर्चा उपर दी मेरी तनखाह इहनां कम्मां नूं हैगी? कोई गल नहीं फिर की हो गया, जिते होर खर्चे ने एक खर्च होर छे, नाले लोकां दे घरे जाने पता मैनूं किन्ना औखा लगदा जाना, तुसीं तां बग जांदे आपदा कम ते। अच्छा जद सूट लैण जानी है लोकां दे घरे, जद कोई समान होर खरीदण जानी जद तुसीं शर्म आंदी? तुसीं ओह गल ते तां आउंदे नहीं हैगे, मैनूं नहीं पता जी, मैनूं तां फ्रिज चाहीदा तां चाहीदा बस। मेरी सुन लै गल, आ कास्टर्ड बनाउण दी कोई लोड़ नहीं, जद आपां जांदे उहनां दे घरे अपने मूहरे तां सुक्की चाह रख दिंदे आ, तूं बना कास्टर्ड, उह डब्बा 150 दा खराब करके धरता कास्टर्ड दा। अच्छा 150 दा डब्बा तां तेरे अटकी जांदा अक्खां च वी, हां हां 150 दा डब्बा खराब करता, जदों आप जांदा किन्नियां सब्जियां बनाउंदे ने भांत भांत पकवान खाना, उह तां तूं बोलदा नहीं वी रहण दो मैं नहीं खांदा। उह हुण अगला रोटी अचार नाल खवा देवे बणाऊंगा सब्जी। जदों मेरे किसी रिश्तेदार ने आउणा हुंदा ना सोडे तां आई अग लगदी हुंदी है, जदों तेरे आपदे भैण भाई आउंदे ने उह तां तूं बोलदा नहीं कुछ वी। उह भाई उह नहीं आंदे ना, वो कास्टर्ड खाना आके उदे जेहे जी मिलदी ओह जी खा लैने आ, तेरे नूं है ज्यादा कास्टर्ड बना दे हलवा बना दे आ बना दे। तेरा तो तेरी औकात दा पता है, मेरे रिश्तेदारां नूं नहीं पता भी तू इन्ना कंजूस मक्खी चूस है सिरे दा। हैगा मैं कंजूस, मैं नहीं लंदा फ्रिज, जा अपना काम कर। मैनूं भी फिर मेरी भी अड़ी अज, मैं फ्रिज लै के फिर ही हटूंगी, हटदी मैं भी नहीं। पता ना इहदे लोकां दे गल्लां च पता नहीं क्यों आंदे होंदे ने, मैं भलाता सारा मैं की काम करना सी। ओहो मसा आईया डिगदी पैंदी, एक तो जहर वह गोडा कड़ा तुरना दिता है, इन्ना दुखद है जे गोडा ना दुखे मैं कीड़े लैन दी, मैं तो कार वगू तुरदी होंगी थी, मैं तेन दसा बस टाइम टाइम दिया गल् ने, फिर हूँ की करा कुड़े प्रीत घर ही है। हाँ चाची आ जा करी आगी,
ਸੰਭਰ ਲਿਆ ਆ ਹੁਣ ਹੀ ਲੱਗੀ ਤੀ ਅੰਦਰੋਂ ਤਾਂ ਲਾ ਲਈ ਝਾੜੂ ਜਾ ਕੁੜੇ ਪੁੱਤ ਮੇਰੀ ਗੱਲ ਸੁਣ ਆ ਜਾ ਬਾਈ ਜਾ ਹੁਣ ਕੀ ਸੁਣਾਵੇਂਗੀ ਤੂੰ ਮੈਨੂੰ ਨਹੀਂ ਮੈਂ ਕੀ ਸੁਣਾਉਣਾ ਮੈਂ ਤਾਂ ਤੈਨੂੰ ਉਦਣ ਕਹਿ ਕੇ ਪਛਤਾਈ ਕੀ ਫਿਰ ਜਵਾਰੇ ਚੱਲ ਕੋਈ ਨਾ ਮੇਰਾ ਤਾਂ ਸੁਭਾਅ ਹੀ ਇਹੋ ਜਿਹਾ ਤੈਂ ਗੁੱਸਾ ਤਾਂ ਨਹੀਂ ਕੀਤਾ ਓਹੋ ਚਾਚੀ ਮੈਨੂੰ ਤੇਰਾ ਪਤੀ ਤੂੰ ਵੀ ਫੋਕੀ ਫੜਾ ਮਾਰਦੀ ਰਹਿੰਦੀ ਹੈ ਮੈਂ ਤਾਂ ਤੇਰਾ ਊਂ ਹੀ ਨਹੀਂ ਗੁੱਸਾ ਕਰਦੀ ਹੈਗੀ ਹੋਰ ਮੇਰਾ ਤਾਂ ਮਨ ਇੰਨਾ ਖਰਾਬ ਹੋਇਆ ਵੀ ਤੈਨੂੰ ਕੀ ਲੋੜ ਸੀ ਚੰਦਰੀਏ ਕਹਿਣ ਦੀ ਕਿਸੇ ਦੀ ਚੀਜ਼ ਹੁੰਦੀ ਹੈ ਕਿਸੇ ਦੀ ਨਹੀਂ ਹੁੰਦੀ ਤੈਂ ਕਿਉਂ ਕਿਹਾ ਚਾਚੀ ਮਨ ਮੇਰਾ ਖਰਾਬ ਹੋ ਗਿਆ ਮਗਰੋਂ ਮੇਰੀ ਗੱਲ ਸੁਣ ਗੁੱਸਾ ਤਾਂ ਉਹ ਚੀਜ਼ ਦਾ ਹੁੰਦਾ ਵੀ ਆਪਣੇ ਘਰੇ ਕਿਹੜਾ ਕੁਛ ਹੈਗਾ ਸੁੱਖ ਨਾਲ ਤੈਨੂੰ ਪਤਾ ਸਾਡੇ ਤਾਂ ਰੰਗ ਲੱਗੇ ਹੋਏ ਨੇ ਜਿਸ ਤਾਂ ਚਾਰ ਫ੍ਰਿਜ ਹੱਥਾਂ ਨੂੰ ਖਰੀਦ ਰਹੀ ਹੈ ਪਰ ਤੈਨੂੰ ਪਤਾ ਵੀ ਮੇਰੇ ਘਰ ਵਾਲਾ ਪੈਸਾ ਲਾ ਕੇ ਰਾਜੀ ਨਹੀਂ ਹੈਗਾ ਉਹਨੂੰ ਐ ਵੀ ਜਿੰਨੀ ਬਚਤ ਕਰਾਂਗੇ ਓਨੀ ਉਹ ਆਪਦੀ ਹੈ ਚੱਲ ਕੋਈ ਨਾ ਉਹ ਕਿਹੜਾ ਕਿਸੇ ਪਿੱਛੇ ਫਿਰਦਾ ਹੈ ਉਹੀ ਤਾਂ ਸਾਡੇ ਵਾਸਤੇ ਹੀ ਫਿਰਦਾ ਹੈ ਨਾਲੇ ਇਹੋ ਜਿਹੀਆਂ ਚੀਜ਼ਾਂ ਤੇ ਕੀ ਪੈਸੇ ਲਾਉਣੇ ਕੋਈ ਜ਼ਮੀਨ ਜਾਇਦਾਦ ਖਰੀਦ ਲਾਂਗੇ ਹਾਂ ਹੋਰ ਕੋਈ ਪਲਾਟ ਖਰੀਦ ਲਾਂਗੇ ਜ਼ਰੂਰੀ ਫਿਰ ਅੱਗੇ ਜਵਾਕਾਂ ਦੇ ਵੀ ਕੰਮ ਆਊਗਾ ਮੈਂ ਤਾਂ ਤੈਨੂੰ ਐ ਕਹਿਣ ਆਈ ਸੀ ਜਿਹਦੇ ਨੂੰ ਲੋੜ ਹੁੰਦੀ ਸਾਡੇ ਵੱਡਾ ਫ੍ਰਿਜ ਹੈ ਉਹਦੇ 'ਚ ਚੀਜ਼ਾਂ ਭਾਵੇਂ ਦੱਸ ਤਾਂ ਰਿਹਾ ਕਰ ਮੈਂ ਭੋਰਾਂ ਰੋਕਦੀ ਉਹ ਤੇਰੇ ਫਿਰ ਵੀ ਸਰੀਕ ਨੇ ਮਗਰੋਂ ਤੈਨੂੰ ਪਤਾ ਨਹੀਂ ਹੈਗਾ ਉਹਦਾ ਸੁਭਾਅ ਨਹੀਂ ਹੈਗਾ ਮਗਰੋਂ ਪੁੱਛੋਂ ਦੇ ਕਿ ਬੁੜਬੁੜ ਕਰਦੀ ਰਹਿੰਦੀ ਹੈ ਜਾਂ ਤੂੰ ਆ ਜਾਂਦੀ ਹੈ ਮੈਂ ਤਾਂ ਤੈਨੂੰ ਤਾਂ ਕਹਿਣ ਆਈ ਸੀ ਚਾਚੀ ਮੇਰੀ ਗੱਲ ਸੁਣ ਲੈ ਦੇਖ ਮੈਨੂੰ ਉਹਦੇ ਪੂਰਾ ਯਕੀਨ ਹੈ ਜਦੋਂ ਉਹ ਵੀ ਸਾਡੇ ਤਾਂ ਆਉਂਦੇ ਰਹਿੰਦੇ ਨੇ ਮੈਂ ਉਹਨਾਂ ਦੇ ਜੇ ਨਹੀਂ ਅੱਜ ਤੱਕ ਉਹਨਾਂ ਨੇ ਕਦੇ 19 ਕੀ ਗੱਲ ਸਾਨੂੰ ਨਾ ਕਦੇ ਕਹੀ ਨਾ ਮੈਂ ਕਦੇ ਕਿਸੇ ਤੋਂ ਸੁਣੀ ਤੂੰ ਤਾਂ ਜਦੋਂ ਮੈਂ ਉਹਨਾਂ ਨੇ ਜਾਨੀ ਇਹ ਚੀਜ਼ ਲੈਣ ਤੂੰ ਤਾਂ ਵੀ ਤੜਫਦੀ ਆ ਜੇ ਕਿਤੇ ਮੈਂ ਤੇਰੇ ਫ੍ਰਿਜ 'ਚ ਚੀਜ਼ ਧਰਨ ਵਾਂਗੀ ਤੇਰਾ ਤਾਂ ਫਿਰ ਪੜਾਕਾ ਹੀ ਪੈ ਜੂਗਾ ਚਾਚੀ ਨਹੀਂ ਕਾਹਨੂੰ ਪੈਂਦਾ ਪੜਾਕਾ ਤੂੰ ਤਾਂ ਫਿਰ ਉਹੀ ਗੱਲ ਅਕੇ ਸੂਵੀ ਨੱਕੇ ਵਾਲੀ ਕਰਦਾ ਨਹੀਂ ਹੈ ਮੈਂ ਤੈਨੂੰ ਦੱਸਾਂ ਮੈਂ ਤਾਂ ਤੈਨੂੰ ਫੇਰ ਵੀ ਕਹਿਣ ਆਈ ਮੈਂ ਕਿਹਾ ਦੇਖੀ ਪ੍ਰੀਤ ਨਾਲ ਮੇਰਾ ਰੋਜ਼ ਦਾ ਦੁੱਖ ਸੁੱਖ ਹੈ ਕਿਤੇ ਗੁੱਸਾ ਗਿੱਲਾ ਨਾ ਕਰਕੇ ਬਹਿ ਜੇ ਮੈਂ ਤਾਂ ਉਹਦੇ ਘਰ ਹੀ ਔਕੜ ਜਾਂਦੀ ਹਾਂ ਬਿੰਦ ਵਗ ਜਾਂਦੀ ਹਾਂ ਨਹੀਂ ਮੈਂ ਕਿਸੇ ਦੇ ਜਾਣ ਜੋ ਗਰੀਬ ਨਹੀਂ ਆ ਬਾਸ਼ਨਾ ਜੀ ਕਾਦੀ ਹੁੰਦੀ ਰਸੋਈ 'ਚੋਂ ਚਾਹ ਤਾਂ ਰੱਖੀ ਜਾਚੀ ਉਹ ਮੈਂ ਮਰ ਜਾਂ ਫਿਰ ਤਾਂ ਮੈਂ ਵੀ ਗਲਤ ਟਾਈਮ 'ਤੇ ਆ ਗਈ ਤੂੰ ਤਾਂ ਮਗਰੋਂ ਐਂ ਕਹੇਂਗੀ ਵੀ ਤਾਈ ਤਾਂ ਚਾਹ ਪੀਣ ਦੀ ਮਾਰੀ ਆਈ ਸੀ ਚੱਲ ਕੋਈ ਨਾ ਫਿਰ ਮੈਂ ਚੱਲਦੀ ਹਾਂ ਓਹੋ ਮੇਰੀ ਗੱਲ ਤਾਂ ਸੁਣ ਹੁਣ ਜਦੋਂ ਆਏਗੀ ਚਾਹ ਪੀਏ ਜਾਈ ਫਿਰ ਕੀ ਹੁੰਦਾ ਚਾਹੇ ਤੈਂ ਪੀਤੀ ਚਾਹੇ ਮੈਂ ਪੀਤੀ ਤਰੇ ਤਾਂ ਮੈਂ ਇੱਕ ਕੱਪ ਪੀਤੀ ਚੱਲ ਅੱਧਾ ਦਾ ਪੀ ਲਾਂਗੇ ਚੱਲ ਕੋਈ ਨਾ ਚੰਗਾ ਮੈਂ ਵਗ ਜਾਂਦੀ ਹਾਂ ਚਾਹ ਲਿਆਉਣੀ ਆ ਮੈਂ ਬਹਿ ਜਾ ਲਿਆਉਣੀ ਆ ਚਾਹ ਹੁਣ ਆ ਗਈ ਅਸੀਂ ਬੋਤੀ ਬੋਰ ਥੱਲੇ ਹੈਂ ਹੁਣ ਲੱਗੂ ਇਹਨੂੰ ਪਤਾ ਗੱਲਾਂ 'ਚ ਤਾਂ ਹੁਣ ਇਹ ਆ ਗਈ ਮਸਾ ਲਿਆਉਂਦੀ ਆ ਗੇੜੇ ਦੇ ਕੇ ਕਦੇ ਕੁਛ ਕਹਿੰਦੀ ਆ ਕਦੇ ਕੁਛ ਕਹਿੰਦੀ ਆ ਤੇ ਮੈਂ ਮਾਰਦੀ ਆ ਵਡਿਆਈਆਂ ਆ ਜਾ ਲੈ ਕੀ ਫੁੱਟਫੁੱਟ ਚ ਕਰਦੀ ਚਾਚੀ ਉਹ ਤਾਂ ਤੈਨੂੰ ਪਤਾ ਹੀ ਹੈ ਇਕੱਲੀ ਜਾਣੀ ਆ ਆਪੇ ਗੱਲਾਂ ਕਰੀ ਜਾਂਦੀਆਂ ਲੈ ਘਰ ਮੈਂ ਉੱਪਰੋਂ ਜੀ ਫੜਦਾ ਕੋਈ ਨਹੀਂ ਪ੍ਰੀਤ ਮੈਂ ਤੈਨੂੰ ਐਂ ਕਹਿੰਦੀ ਆ ਵੀ ਤੂੰ ਨਾ ਜੇ ਨਹੀਂ ਗਜਾਇਸ ਫਰਿੱਜ ਲਿਆਉਣ ਦੀ ਸੋਡੇ 'ਚ ਤੂੰ ਕਿਸ਼ਤਾਂ 'ਤੇ ਲੈ ਕਿਸ਼ਤਾਂ 'ਤੇ ਹਾਂ ਦੇਖਾ ਹਾਂ ਆ ਗਰੁੱਪ ਜੀ ਵਾਲੇ ਦਿੰਦੇ ਨੇ ਪੈਸੇ ਕਿਸ਼ਤਾਂ ਭਰਦੀਆਂ ਨੇ ਤੀਵੀਆਂ ਨਹੀਂ ਚਾਚੀ ਫਿਰ ਉਹ ਤੀਵੀਆਂ ਦਾ ਹਾਲ ਦੇਖ ਲਿਆ ਕੀ ਹੁੰਦਾ ਮਗਰੋਂ ਫਿਰੀ ਜਾਂਦੇ ਨੇ ਕਦੇ ਕਿਸੇ ਤੋਂ 100 ਮੰਗ ਲਿਆ ਕਿਸੇ ਤੋਂ 50 ਮੰਗ ਲਿਆ ਜਦੋਂ ਕਿਸ਼ਤਾਂ ਨਾਲ ਭਾਈ ਜਾਂਦੇ ਟਾਈਮ 'ਤੇ ਕਿਸ਼ਤ ਭਰੀ ਨਹੀਂ ਜਾਂਦੀ ਮੈਂ ਤਾਂ ਇਹ ਕੰਮਾਂ ਤੋਂ ਨਾ ਮੈਂ ਤਾਂ ਊਂ ਡਰ ਲੱਗਦਾ ਆ ਬੰਨੇ ਹੱਥ ਹਾਂ ਭਾਈ ਚੱਲ ਉਹੀ ਗੱਲ ਹੈ ਕਿ ਜੇ ਪੈਸਾ ਹੋਊਗਾ ਤਾਂ ਕਿਸ਼ਤ ਭਰੀ ਜਾਊਗੀ ਉਹੀ ਤਾਂ ਗੱਲ ਹੈ ਘਰੇ ਪੈਸੇ ਨਹੀਂ ਹੋਊਗਾ ਕਿਸ਼ਤ ਖਾ ਜਾਣਾ ਭਰੂਗਾ ਅਗਲਾ ਤੈਨੂੰ ਪਤਾ ਮੇਰੇ ਕਿਹੜਾ ਹੱਥ 'ਚ ਕਬੀਲਦਾਰੀ ਹੈ ਕਬੀਲਦਾਰ ਤਾਂ ਸਾਰੇ ਤੇਰੇ ਪੁੱਤ ਦੇ ਹੱਥ 'ਚ ਹੈ ਹੁਣ ਮੈਂ ਉਹਨੂੰ ਕੀ ਕਹੂੰਗੀ ਵੀ ਮੈਂ ਕਿਸ਼ਤਾਂ ਦੇ ਫਰਿੱਜ ਲੈਣਾ ਹੋਰ ਚੱਲ ਐਂ ਚੀਜ਼ ਵਸਤ ਤਾਂ ਬੰਦੇ ਦੇ ਬਣਾਉਣ ਦੀ ਉਹ ਹੁੰਦੀ ਹੈ ਉਹੀ ਤਾਂ ਹੈਗੀ ਆਪੇ ਲਿਆਊਗਾ ਦਿਵਾਲੀ ਦਿਵੂਲੀ ਤੇ ਲਿਆਊਗਾ ਨਹੀਂ ਦਿਵਾਲੀ ਵੇਲੇ ਤਾਂ ਘਟੀਆਂ ਚੀਜ਼ਾਂ ਹੁੰਦੀਆਂ ਨੇ ਹੁਣ ਸਿਆਲ 'ਚ ਕਿਹੜਾ ਦੇਖ ਲੋੜ ਹੈ ਇੰਨੀ ਫਰਿੱਜ ਦੀ ਦਿਵਾਲੀ ਵੇਲੇ ਲਿਓ ਘਟੀਆਂ ਕੋਈ ਨਹੀਂ ਤਾਂ ਆਫਰ ਹੁੰਦੇ ਨੇ ਨਾਲ ਐਂ ਨਹੀਂ ਪਤਾ ਫਰਿੱਜ ਨਾਲ ਮੰਗ ਕੇ ਤਾਂ ਕੀ ਫਰੀ ਦੇ ਦੇਣਾ ਨਹੀਂ ਮੇਰੀ ਗੱਲ ਸੁਣ ਲੈ ਹੈ ਤੂੰ ਭਾਵੇਂ ਕਿਸ਼ਤਾਂ ਭਰਦੀ ਹੈ ਮੇਰੀ ਲਿਹਾਜ਼ ਆ ਵਰਿੰਦਰ ਨਾਲ ਮੋਬਾਈਲਾਂ ਵਾਲੇ ਨਾਲ ਅੱਛਾ ਹਾਂ ਉਹ ਦੇ ਦੂਗਾ ਤੈਨੂੰ ਫਰਿੱਜ ਚੱਲ ਦਵਾ ਕੇ ਲਿਆਵਾਂ ਡਿੜਬੇ ਤੋਂ ਚੁਕਾਵਾਂ ਤੈਨੂੰ ਫਰਿੱਜ ਚੱਲ ਠੀਕ ਹੈ ਮੈਂ ਤਾਂ ਚਾਹ ਪੀ ਕੇ ਜਾਣੀ ਤੂੰ ਕੋਈ ਕੰਮ ਕਰ ਲੈ ਚੱਲ ਕੋਈ ਨਾ ਕਰਦੀ ਹਾਂ ਮੈਂ ਇਹਨੇ ਚਾਹ ਦੀ ਘੁੱਟ ਪੀ ਲਾਂ ਚਾਹ ਪੀ ਕੇ ਜਾਊਂ ਫਿਰ ਹੁਣ ਤਾਂ ਠੀਕ ਆ ਬਾਕੀ ਮੈਂ ਤੇਰੀ ਆਹ ਗੱਲ ਨਾ ਕਰਕੇ ਦੇਖੂ ਇੱਕ ਵਾਰੀ ਜੇ ਮੰਨ ਗਿਆ ਉਹ ਫਿਰ ਲੈ ਆਉਂਗੀ ਮੈਂ ਫਰਿੱਜ ਨਹੀਂ ਮੇਰੀ ਗੱਲ ਸੁਣ ਲੈ ਪ੍ਰੀਤ ਗੁਰਿੰਦਰ ਕੋਲ ਗੱਲ ਨਾ ਕਰੀ ਨਾ ਤੈਨੂੰ ਪਤਾ ਹੀ ਉਹਦੇ ਸੁਭਾਅ ਦਾ ਹੈ ਘਰੇ ਆ ਗਈ ਜੋ ਚੀਜ਼ ਉਹਨੂੰ ਆਪੇ ਪਤਾ ਲੱਗ ਜੂਗਾ ਫੇਰ ਨਹੀਂ ਉਹਨੇ ਬੋਲਣਾ ਇਹ ਵੀ ਗੱਲ ਤੇਰੀ ਹਾਂ ਲਿਆਉਣ ਤੈਨੂੰ ਉਹਨੇ ਦੇਣਾ ਨਹੀਂ ਹਾਂ ਮੈਂ ਤੈਨੂੰ ਪਿਣਕੇ ਨਹੀਂ ਪੈਣ ਦਿੰਦੀ ਐਂ ਪਤਾ ਲੱਗੂ ਵੀ ਰੇੜੀ 'ਚ ਫਰਿੱਜ ਧਰ ਕੇ ਉਰੇ ਆ ਗਿਆ ਬਾਹਰ ਕੇ ਬੰਦਾ ਤਾਂ ਤੇਰਾ ਦੇਖ ਭਤੀਜਾ ਮੇਰਾ ਮੈਂ ਤਾਈ ਲੱਗਦੀਆਂ ਅੜਬ ਬੰਦਾ ਬਹੁਤ ਆ ਉਹ ਐਂ ਛੇਤੀ ਮੰਨਣ ਵਾਲਾ ਨਹੀਂ ਹੈਗਾ ਜਦ ਘਰੇ ਆ ਗਿਆ ਨਾ ਫਿਰ ਚੁੱਪ ਕਰਕੇ ਬਹਿ ਜੂਗਾ ਝੱਗ ਮੰਗੂ ਫੇਰ ਨਹੀਂ ਬੋਲਣਾ ਚੱਲ ਠੀਕ ਹੈ ਇਹ ਵੀ ਤਾਂ ਮੈਨੂੰ ਵਧੀਆ ਦੱਸਤਾ ਨਹੀਂ ਮੇਰਾ ਤਾਂ ਤੈਨੂੰ ਪਤੀਆ ਮੰਨ ਕਰੇ ਉਹਦੇ ਮੂਹਰੀ ਕਹਿ ਦੀ ਮੈਂ ਕਿਸ ਤਰ੍ਹਾਂ ਹਰੇ ਗੱਲ ਜ਼ਰੂਰੀ ਦੱਸਣੀ ਉਹਨੂੰ ਹਾਂ ਘਰੇ ਚੀਜ਼ ਜਾਊਗੀ ਤੂੰ ਕਿਉਂਕਿ ਮਾੜਾ ਕੰਮ ਕਰੇਂਗੀ ਉਹੀ ਤਾਂ ਗੱਲ ਹੈ ਚੱਲ ਮੈਂ ਲਾਦਾ ਝਾੜੂ ਜਾ ਹਾਂ ਲਾ ਠੀਕ ਆ ਚੰਗਾ ਪ੍ਰੀਤ ਹਾਂ ਠੀਕ ਹੈ ਚਾਚੀ ਚੰਗਾ ਕਰ ਤੂੰ ਹੋ ਤਿਆਰ ਨਾਲੇ ਮੈਂ ਤਿਆਰ ਹੁੰਦੀ ਹਾਂ ਗੁਰਿੰਦਰ ਨੂੰ ਆਏ ਨੂੰ ਪਤਾ ਲੱਗ ਵੀ ਫਰਿੱਜ ਆ ਗਿਆ ਹਾਂ ਬਸ ਮੈਂ ਲਾਦਾ ਝਾੜੂ ਥੋੜ੍ਹਾ ਜਿਹਾ ਰਹਿ ਗਿਆ ਫਿਰ ਚੱਲਦੇ ਆਪਾਂ ਠੀਕ ਹੈ ਠੀਕ ਹੈ ਠੀਕ ਹੈ ਵੱਡੀ ਆਈ ਹੈ ਆਕੜਾਂ ਵਾਲੀ ਤਾਈ ਆਕੜਾਂ ਭੰਨਣ ਵੀ ਜਾਣਦੀ ਹੈ ਜੇ ਤੂੰ ਆਕੜਾਂ ਕਰਨ ਜਾਣਦੀ ਹੈ ਹੁਣ ਲੱਗੂ ਤੈਨੂੰ
ਹਾਂਜੀ ਆਹਾ ਫ੍ਰਿਜ ਤੂੰ ਟਲੀ ਨਹੀਂ ਹੈ ਨਾ ਲੈ ਮੈਂ ਤੁਹਾਡੇ ਤੋਂ ਪੈਸੇ ਮੰਗੇ ਨੇ ਭਲਾ ਟਾਲਣ ਉਹ ਮੇਤੋਂ ਤਾਂ ਨਹੀਂ ਮੰਗੇ ਗਏ ਤਾਂ ਇਸੀ ਘਰੋਂ ਹੈ ਚਾਹੇ ਖਰਬੂਜਾ ਛੁਰੀ ਤੇ ਗਿਰੇ ਚਾਹੇ ਛੁਰੀ ਖਰਬੂਜੇ ਤੇ ਗਿਰੇ ਕੱਟਣਾ ਤਾਂ ਖਰਬੂਜੇ ਨਹੀਂ ਹੈ ਖਰਚਾ ਤਾਂ ਮੇਰਾ ਹੀ ਹੋਣਾ ਬਾਅਦ ਚ ਓਹੋ ਬਾਅਦ ਚ ਤੁਹਾਡਾ ਕੀ ਖਰਚਾ ਹੋਊਗਾ ਮੇਰੀ ਮਾਂ ਆ ਕੇ ਗਈ ਸੀ 2-3 ਹਜ਼ਾਰ ਤਾਂ ਮੈਨੂੰ ਉਹ ਦੇ ਗਈ ਸੀ ਉਦੋਂ ਪਹਿਲਾਂ ਮੇਰਾ ਭਾਈ ਦੇ ਕੇ ਗਿਆ ਸੀ ਪੈਸੇ ਹੁਣ ਮੇਰੀ ਮਾਂ ਕਹਿੰਦੀ ਲੋਹੜੀ ਤੇ ਆਊਂਗੀ ਕਹਿੰਦੀ 2-3 ਹਜ਼ਾਰ ਤੈਨੂੰ ਮੈਂ ਉਦੋਂ ਦੇ ਜੂੰਗੀ ਕੁਛ ਮੇਰੇ ਲਈ ਪਹਿਲਾਂ ਵਾਲੇ ਪੈਰੇ 5-5, 4-4 ਸੌ ਕਰਕੇ ਉਹ ਮੈਂ ਪੈਸੇ ਇਕੱਠੇ ਕਰਕੇ ਤੇ ਮੈਂ ਤਾਂ ਫਿਰ ਫ੍ਰਿਜ ਲਈ ਉਹਨਾਂ ਦਾ ਅੱਛਾ ਵੀ ਤੇਰੇ ਪੇਕਿਆਂ ਨੇ ਪੈਸੇ ਦੇ ਤੇ ਤੂੰ ਫ੍ਰਿਜ ਲਿਆਈ ਲਿਆਈ ਹੁਣ ਪੇਕਿਆਂ ਨੂੰ ਐ ਕਹੀਂ ਆਏ ਮਹੀਨੇ ਬਿੱਲ ਵੀ ਭਰ ਦਿਆ ਕਰਨ ਲੈ ਹੁਣ ਬਿੱਲ ਵੀ ਉਹ ਭਰ ਕੇ ਜਾਣਗੇ ਤੂੰ ਤਾਂ ਉਹੀ ਚੀਕਾਂ ਮਾਰਦਾ 300 ਯੂਨਿਟ ਤਾਂ ਮਹੀਨੇ ਨਹੀਂ ਫ੍ਰੀ ਹੈ 2 ਮਹੀਨੇ ਲਈ 600 ਯੂਨਿਟ ਹੋ ਜਾਇਆ ਕਰੂਗਾ ਇੰਨਾ ਬਿੱਲ ਨਹੀਂ ਆਉਂਦਾ ਹੁਣ ਫ੍ਰੀ ਹੈ ਮੇਰੀ ਸੁਣ ਗੱਲ ਜੇ 600 ਤੋਂ ਇੱਕ ਉੱਪਰ ਆ ਗਈ ਨਾ 601 ਦਾ ਭਰਨਾ ਪੈਣਾ ਆਪਾਂ ਯੂਨਿਟਾਂ ਦੇਖ ਕੇ ਮਚਾ ਲਿਆ ਕਰਾਂਗੇ ਆਪਾਂ ਬਿੱਲ ਵਾਧਾ ਹੋਣੀ ਨਹੀਂ ਦਿੰਦੇ ਜਦੋਂ ਐਂ ਲੱਗੂ ਵੀ ਹੁਣ ਯੂਨਿਟਾਂ ਵੱਧ ਮਚਣਗੀਆਂ ਉਦੋਂ ਫ੍ਰਿਜ ਬੰਦ ਕਰ ਦਿਆ ਕਰਾਂਗੇ ਉਹ ਟੈਲੀਵਿਜ਼ਨ ਨਹੀਂ ਹੈਗਾ ਇਹ ਬੰਦ ਕਰ ਦਿਓ ਫ੍ਰਿਜ ਇਹ 24 ਘੰਟੇ ਚਲਾਉਣਾ ਪੈਂਦਾ ਕੱਟ ਤੇ ਕਰ ਦਿਆ ਕਰਾਂਗੇ ਫਿਰ ਤਾਂ ਲੈਟ ਕੱਟ ਖਾਊ ਤੂੰ ਆਪਣੀ ਮਰਜ਼ੀ ਕਰਨੀ ਦੀ ਕਰ ਲਈ ਮੈਂ ਨਹੀਂ ਹੁਣ ਬਿੱਲ ਭਰਦਾ ਭਾਵੇਂ 10 ਆਵੇ ਭਾਵੇਂ 10,000 ਆਵੇ ਨਾ ਭਰਿਓ ਮੈਂ ਤਾਂ ਕੁੱਟਦਾ ਨਾ ਮੁਨੇ ਫ੍ਰਿਜ ਦਾ ਪਾਣੀ ਦੇਈ ਨਾ ਫ੍ਰਿਜ ਦੇ ਮੇਰਾ ਦੁੱਧ ਪਾਣੀ ਰੱਖੀ ਸਿਆਲ ਚ ਤਾਂ ਹੁਣ ਪਾਣੀ ਦੀ ਲੋੜ ਨਹੀਂ ਹੈਗੀ ਗਰਮੀਆਂ ਵੇਲੇ ਤੁਸੀਂ ਆ ਕੇ ਖੋਲਿਆ ਕਰੋਗੇ ਫ੍ਰਿਜ ਫੇਰ ਪੁੱਛੂ ਤੁਹਾਨੂੰ ਮੈਂ ਸਮਾਰ ਕੇ ਤੂੰ ਤਾਂ ਮਰਜ਼ੀ ਕਰ ਆਪਦੀ ਲੈ ਕਮਾਲ ਦੀ ਗੱਲ ਹੈ ਲੋਕਾਂ ਦੇ ਬੰਦੇ ਇੰਨੇ ਚੰਗੇ ਨੇ ਜੇ ਜਨਾਨੀ ਘਰੇ ਕੋਈ ਚੀਜ਼ ਲਿਆਵੇ ਨਾ ਐਂ ਖਿਲ ਜਾਣਗੇ ਗੁਲਾਬ ਦੇ ਫੁੱਲ ਵਾਂਗੂ ਇੰਨਾ ਖੁਸ਼ ਹੁੰਦੇ ਨੇ ਵੀ ਮੇਰੀ ਜਨਾਨੀ ਚੱਲ ਚੀਜ਼ ਤਾਂ ਘਰੀ ਆਈ ਹੈ ਇਹ ਦੇਖ ਲਾ ਕਿਵੇਂ ਮੱਚੇ ਪਿਆ ਨਾਲੇ ਪੰਜੀਆਂ ਨੇ ਦਿੱਤੀ ਨਹੀਂ ਹੈਗੀ ਪੈਸੇ ਤਾਂ ਮੇਰੇ ਪੇਕਿਆਂ ਨੇ ਲਾਏ ਨੇ ਇੱਕ ਗੱਲ ਤਾਂ ਹੈਗੀ ਹੈ ਮੈਂ ਤਾਂ ਕਹਿਤਾ ਵੀ ਪੇਕਿਆਂ ਨੇ ਪੈਸੇ ਲਾਏ ਨੇ ਹੁਣ ਇਹਨੂੰ ਕੀ ਪਤਾ ਵੀ ਮੈਂ ਲੋਨ ਲੈ ਕੇ ਆਈ ਹਾਂ ਤੇ ਕਿਸ਼ਤਾਂ ਦੇ ਫ੍ਰਿਜ ਲੈ ਕੇ ਆਈ ਹਾਂ ਕਿਸ਼ਤਾਂ ਭਰਨੀਆਂ ਪੈਣਗੀਆਂ ਮੈਨੂੰ ਚਲ ਕੋਈ ਨਾ ਹੌਲੀ ਹੌਲੀ ਪੈਸੇ ਇਕੱਠੇ ਕਰਕੇ ਭਰੀ ਹੋਊ ਕਿਸ਼ਤਾਂ 1,000-1,500 ਦੀ ਕਿੱਡੀ ਕੁ ਗੱਲ ਹੈ ਉਹ ਇੰਨੇ ਕੁ ਤਾਂ ਜਨਾਨੀਆਂ ਲਵੇ ਪੈਸੇ ਹੁੰਦੀ ਨੇ ਮੈਂ ਤਾਂ ਉਹੀ ਡਰੀ ਜਾਂਦੀ ਹਾਂ ਭੋਲੀ ਅੱਜ ਕਿਸ਼ਤਾਂ ਨਾ ਭਾਈ ਵੀ ਆਊਗਾ ਐਂ ਕਹਿੰਦਾ ਸੀ ਬਈ ਘਰੀ ਰਿਹੋ ਕਹਿੰਦਾ ਮੈਂ ਕਿਸ਼ਤ ਫੜਨ ਆਊਂਗਾ ਮੇਰੇ ਲਈ ਤਾਂ ਪੈਸੇ ਵੀ ਘੱਟ ਨੇ 1,000 ਰੁਪਈਆ ਤਾਂ ਮੇਰੇ ਲਈ ਹੈਗਾ 1,500 ਕਿਸ਼ਤ ਭਰਨੀ ਹੈ ਹੁਣ 500 ਰੁਪਈਏ ਦਾ ਕੀ ਕਰਾਂ ਜੇ ਤੋਂ ਮੰਗੂੰਗੀ ਇਹ ਵੀ ਪੁੱਛੂਗਾ ਵੀ ਤੂੰ 500 ਦਾ ਕੀ ਕਰੇਂਗੀ ਫਿਰ ਫੜੀ ਜਾਊਂਗੀ ਵੀ ਕਿਸ਼ਤ ਭਰੂਗੀ ਇਹ ਚਾਚੀ ਤੋਂ ਵੀ ਨਹੀਂ ਲੈ ਸਕਦੀ ਉਹਦਾ ਪਤੀ ਉਹਦਾ ਸੁਭਾਅ ਨਹੀਂ ਹੈਗਾ ਮਨ ਕਰ ਊਈ ਸਾਰੀ ਬੀਜ ਗਾਹ ਪਾ ਦੇ ਵੀ ਮੈਂ ਤਾਂ 500 ਰੁਪਈਆ ਲੈ ਕੇ ਗਏ ਕਿਸ਼ਤ ਭਰਨ ਵਾਸਤੇ ਹੁਣ ਕਰਾਂ ਤਾਂ ਕਰਾਂ ਕੀ ਆਹ ਕਿਹਦਾ ਆ ਗਿਆ ਫੋਨ ਇਹ ਪਿੰਡੋਂ ਆ ਗਿਆ ਹੈਲੋ ਹਾਂ ਸਤਿ ਸ਼੍ਰੀ ਅਕਾਲ ਵੀਰੇ ਹੋਰ ਠੀਕ ਹੋ ਹਾਂ ਹਾਂ ਮੈਂ ਵੀ ਠੀਕ ਠਾਕ ਵਧੀਆ ਹਾਂ ਹਾਂ ਕਿਵੇਂ ਕਰਿਆ ਸੀ ਫੋਨ ਅੱਛਾ ਅੱਛਾ ਹਾਂ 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 ਉਹ ਜ਼ਮੀਨ ਹਾਂ ਠੀਕ ਆ ਮੇਰੇ ਨਾਂ 'ਤੇ ਜਿਹੜੀ ਅੱਛਾ ਕੋਈ ਗੱਲ ਨਹੀਂ ਬਈ ਕਰ ਦੂੰਗੀ ਸਹਿਣ ਹਾਂ ਹਾਂ ਕਰ ਦੂੰਗੀ ਅੱਛਾ ਕਦੋਂ ਆਊਂਗੇ ਫਿਰ ਅੱਛਾ ਅੱਜ ਹੀ ਆ ਰਹੇ ਹੋ ਹਾਂ ਚੱਲ ਠੀਕ ਆ ਬਈ ਆ ਜਾਓ ਘਰੀ ਆ ਮੈਂ ਠੀਕ ਆ ਚੰਗਾ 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 ਬਾਈ ਠੀਕ ਆ ਠੀਕ ਲੈ ਆ ਤਾਂ ਪਰਮਾਤਮਾ ਨੇ ਵਧੀਆ ਸੁਣ ਲਈ ਮੇਰਾ ਭਾਈ ਆ ਰਿਹਾ ਉਰੇ ਉਹ ਜਿਹੜੀ ਜ਼ਮੀਨ ਜੀ ਮੇਰੇ ਨਾਂ ਹੈ ਕਹਿੰਦਾ ਬਈ ਉਹਦਾ ਇੰਤਕਾਲ ਚੜਨਾ ਸੈਨ ਜੇ ਕਰ ਦੂੰਗੀ ਸੈਨ ਊਂ ਵੀ ਤਾਂ ਉਹਨਾਂ ਦੀ ਮੈਂ ਕੀ ਕਰਨੀ ਹੈ ਨਾਲੇ ਐਂ ਕਹੂੰਗੀ 1,500 ਤੋਂ ਵੀ ਮੈਨੂੰ ਦੇ ਕੇ ਜਾਂਦੇ ਨੇ ਕਹਿ ਦੂੰਗੀ ਬਈ 1,000-1,500 ਦੇ ਜਾ ਮੈਂ ਕਿਸ਼ਤ ਭਰਨੀ ਹੈ ਨਾਲੇ ਜ਼ਮੀਨ ਵੀ ਤਾਂ ਉਹਨਾਂ ਦੇ ਨਾਂ ਕਰਾ ਰਹੀ ਹਾਂ ਮੈਂ ਕਿਹੜਾ ਆਪਦੇ ਵਾਸਤੇ ਰੱਖੀ ਹੈਗੀ ਚੱਲ ਇਹ ਤਾਂ ਕੰਮ ਮੇਰਾ ਵਧੀਆ ਬਣ ਗਿਆ ਕਿਸ਼ਤ ਦੀ ਟੈਨਸ਼ਨ ਤਾਂ ਮੇਰੇ ਸਿਰ ਤੋਂ ਲੈ ਗਈ ਨਹੀਂ ਮੈਨੂੰ ਤਾਂ ਐਂ ਹੋ ਰਿਹਾ ਸੀਗਾ ਬੀਪੀ ਜਿਹਾ ਮੇਰਾ ਤਾਂ ਲੋਅ ਹੁੰਦਾ ਜਾਂਦਾ ਸੀ ਵੀ ਪਤਾ ਨਹੀਂ ਅੱਜ ਕੀ ਬਣੂੰਗਾ ਕਿ ਤੂੰ ਨਾ ਕੋਈ ਸਿਆਪਾ ਛੱਡ ਜੇ ਹੋਰ ਚੱਲ ਇਹ ਵੀ ਕੰਮ ਨਿਬੜਿਆ ਮੇਰਾ ਵਧੀਆ ਲੈ ਮਸਾਂ ਲੈਟ ਆਈ ਹੈ ਪਾਣੀ ਵੀ ਭਰ ਲਈਏ ਮੋਟਰ ਚਲਾ ਦਿੰਦੀ ਹਾਂ ਇਹਦਾ ਕੀ ਤਬਾਰਾ ਓਹੋ ਕੀ ਕਰੀ ਜਾਂਦੀ ਆ ਕਿਤੇ ਉਹਨਾਂ ਨਾਲ ਲੱਗ ਜੀ ਓਹੋ ਚਾਚੀ ਤੂੰ ਇਹੀ ਕੁਛ ਭਾਲਦੀ ਮੈਂ ਨਾਲ ਲੱਗ ਜਾ ਮੈਂ ਤਾਂ ਮੋਟਰ ਚਲਾਉਣ ਆਈ ਸੀ ਪਾਣੀ ਮੁੱਕਦਾ ਟੈਂਕੀ 'ਚ ਤੈਨੂੰ ਨਹੀਂ ਪਤਾ ਹੈਗਾ ਲਾਈਟ ਵੱਧ ਘੱਟ ਆ ਜਾਂਦੀ ਹੈ ਕਿਤੇ ਹੋਰ ਚਿੰਬੜ ਕੇ ਖੜ ਜੇ ਨਹੀਂ ਕਿਤੇ ਨਹੀਂ ਚੁੰਬੜਦੀ ਇੰਨੀ ਸੌਖੀ ਨਹੀਂ ਮੌਤ ਆਉਂਦੀ ਹੈਗੀ ਮੈਨੂੰ ਮੇਰੀ ਗੱਲ ਸੁਣ ਜੇ ਇਹਨੂੰ ਖਾਵੇ ਚੁੱਲ੍ਹੇ 'ਚ ਵੈਵੇਂ ਮੌਤ ਖੜ ਕੇ ਕਾਹਨੂੰ ਆਵੇ ਤੇਰੇ ਭਾਈ ਆ ਰਹੇ ਦੀ ਉਹ ਅੱਗੇ ਗਏ ਤੇ ਮੈਂ ਸੋ ਦੇਖਣ ਵਾਸਤੇ ਉਹ ਕਹਿੰਦਾ ਬਈ ਮੈਂ ਲੰਘਦਾ ਤੀ ਮੈਂ ਸੋਚਿਆ ਚੱਲ ਪ੍ਰੀਤ ਨੂੰ ਮਿਲ ਜਾਣਾ ਜਾਂਦਾ ਸੋੜਾ ਟੱਬਰ ਤਾਂ ਰਹਿੰਦਾ ਨਹੀਂ ਮੈਂ ਸੋਵੇ ਨਾ ਹੋਰ ਤੂੰ ਨਹੀਂ ਮੈਂ ਸਾਨੂੰ ਬੰਦੀ ਕਿਉਂ ਗੋਹਾ ਸਿੱਟਣਾ ਔਖਾ ਲੱਗਦਾ ਚੱਲ ਕੋਈ ਨਾ ਛੱਡ ਪਰਾਂ ਗੱਲ ਮੈਨੂੰ ਐਂ ਕਰ ਮੈਨੂੰ ਤਾਂ ਦਿਖਿਆ ਜੇ ਲੋੜ ਪੈ ਗਈ ਮੈਨੂੰ 1,500 ਰੁਪਈਆ ਦੇ 1,500 ਹਾਂ ਚਾਚੀ ਪੈਸੇ ਤਾਂ ਦੇਖ ਮੇਰੇ ਲਵੇ ਹੈਗੇ ਨੇ ਹਨਾ ਪਰ ਮੈਂ ਕਿਸ਼ਤ ਭਰਨੀ ਅੱਜ ਤੈਨੂੰ ਪਤਾ ਤਾਂ ਹੈਗਾ ਨਹੀਂ ਓਹੋ ਨਹੀਂ ਤੇਰਾ ਫੋਨ ਬਿਜੀ ਆਈ ਗਿਆ ਕਿਸ਼ਤ ਵਾਲੇ ਦਾ ਮੇਰੇ ਕੋਲੇ ਫੋਨ ਲਾਇਆ ਤੈਨੂੰ ਪਤਾ ਹੀ ਹੈ ਮੇਰਾ ਨੰਬਰ ਤਾਂ ਦੁਨੀਆ 'ਚ ਘੁੰਮਦਾ ਜਿੱਥੇ ਮਰਜ਼ੀ ਲਾ ਦੇ ਕੋਈ ਹਾਂ ਉਹਨੇ ਕਹਿਤਾ ਕਹਿੰਦਾ ਅੱਜ ਨਹੀਂ ਮੈਂ ਕਿਸ਼ਤ ਲੈਣ ਆਉਂਦਾ ਕਹਿੰਦਾ ਬੇਬੇ ਸੁਨੇਹਾ ਲਾ ਦੀ ਪ੍ਰੀਤ ਨੂੰ ਹਾਂ ਫਿਰ ਹੁਣ ਦੱਸ ਕੀ ਕਰਾਂਗੇ ਮੈਨੂੰ ਪੈਸੇ ਦੇ ਦੇ ਪੈਸੇ ਹਾਂ ਸ਼ਾਮ ਨੂੰ ਮੋੜ ਦੂੰ ਤੇਰੇ ਕਿਸ਼ਤ ਦੀ ਔਖਾ ਤੇ ਮੈਨੂੰ ਜੇ ਕਿਤੇ ਆ ਗਿਆ ਮੈਂ ਔਖਾ ਹੋ ਜੂਗਾ ਫਿਰ ਓਹੋ ਉਹਨੂੰ ਬੜਾ ਪਤਾ ਲੱਗਣ ਦੇਵਾਂਗੇ 8 ਨੂੰ ਮੈਂ ਮੋੜ ਜੂ ਪੜੀਏ ਤੈਨੂੰ ਮੇਰੇ 'ਤੇ ਯਕੀਨ ਨਹੀਂ
ਯਕੀਨ ਤਾਂ ਚਾਚੀ ਮੈਨੂੰ ਤੇਰੇ ਤੇ ਹੈਗਾ ਪੈਸੇ ਤਾਂ ਦੇਖ ਲੈ ਜਾ ਚਾਚੀ ਬਣ ਕੇ ਹੱਥ ਨੂੰ ਆਪ ਹੀ ਫੜਾ ਜੀ ਮੈਂ ਨਹੀਂ ਉੱਧਰ ਨੂੰ ਆਉਂਦੀ ਕੋਈ ਨਾ ਮੈਂ ਪੈਸੇ ਕਰਕੇ ਫੜਾ ਜੀ ਤੈਨੂੰ 1500 ਰੁਪਈਆ ਤੂੰ ਮੈਨੂੰ ਦੇ ਦੇ ਇਹ ਨਾ ਹੋਵੇ ਕਿਤੇ ਮੇਰਾ ਹੋਰ ਜਲੂਸ ਨਿਕਲ ਜਾ ਉਰੇ ਨਹੀਂ ਨਹੀਂ ਮੈਂ ਨਿਕਲਦਾ ਡਰ ਲੱਗਦਾ ਮੈਂ ਤੇ ਭੰਗਿਆਂ ਤੋਂ ਨਹੀਂ ਨਹੀਂ ਚੱਲ ਆ ਜਾ ਦਿੰਨੀ ਆ ਚੰਗਾ ਹਾਂਜੀ ਕਿਸ਼ਤ ਆ ਜੀ ਤੁਹਾਡੀ ਕਿਸ਼ਤ ਹਾਂਜੀ ਕਾਹਦੀ ਕਿਸ਼ਤ ਫ੍ਰਿਜ ਦੀ 1500 ਰੁਪਏ ਜੀ ਉਹ ਤਾਂ ਗੱਲ ਹੋਈ ਸੀ ਫੋਨ ਤੇ ਚਾਚੀ ਕਹਿੰਦੀ ਵੀ ਕੱਲ ਨੂੰ ਆਉਣਗੇ ਕਿਸ਼ਤ ਲੈਣ ਤੁਸੀਂ ਅੱਜ ਹੀ ਆ ਗਏ ਕਿਹੜੀ ਚਾਚੀ ਸਾਡੀ ਨਹੀਂ ਕਿਸੇ ਚਾਚੀ ਚੂਚੀ ਨਾਲ ਗੱਲ ਹੋਈ ਅਸੀਂ ਨਹੀਂ ਜਾਣਦੇ ਸਮਾਂ ਅੱਜ ਦੀ ਤਰੀਕ ਸੀ ਕਿਸ਼ਤ ਦੀ ਅੱਜ ਆਣਾ ਸੀ ਕਿਸ਼ਤ ਜੀ ਫਿਰ ਤੁਸੀਂ ਜਮੀ ਕਮਾਲ ਕਰਦੇ ਹੋ ਕਹਿੰਦੇ ਚਾਚੀ ਨੂੰ ਨਹੀਂ ਜਾਣਦੇ ਚਾਚੀ ਨੂੰ ਜਾਣਦਾ ਕੌਣ ਨਹੀਂ ਬੈਂਕ 'ਚ ਉਹਦੀ ਸਿੱਧੀ ਗੱਲਬਾਤ ਹੈ ਚਾਚੀ ਦੀ ਨਾ ਅਸੀਂ ਨਹੀਂ ਜਾਣਦੇ ਤੁਹਾਡੀ ਪਹਿਲੀ ਕਿਸ਼ਤ ਜੀ ਤੁਸੀਂ ਹੁਣ ਬਹਾਨੇ ਲਈ ਜਾਂਦੇ ਹੋ ਜੀ ਹਾਂ ਵੀ ਔਖਾ ਹੀ ਹੋ ਗਿਆ ਸਰ ਫਿਰ ਤੁਸੀਂ ਐਂ ਕਰੋ ਤੁਸੀਂ ਨਾ ਕਿਸ਼ਤ ਕੱਲ੍ਹ ਨੂੰ ਲੈ ਜਾਓ ਅੱਜ ਮੇਰੇ ਕੋਲ ਪੈਸੇ ਨਹੀਂ ਹੈਗੇ ਫਿਰ ਐਂ ਕਰੋ ਕੱਲ੍ਹ ਤੁਸੀਂ ਭਰਿਆ ਹੋਈ ਜਾ ਕੇ ਰੋਜ਼ ਰੋਜ਼ ਨਹੀਂ ਆਇਆ ਜਾਂਦਾ ਜੀ ਸਾਤੋਂ ਚਲੋ ਠੀਕ ਹੈ ਜੀ ਮੈਂ ਆਪੇ ਭਰਿਆਉਂਗੀ ਠੀਕ ਹੈ ਜੀ ਠੀਕ ਹੈ ਜੀ ਠੀਕ ਹੈ ਚਾਚੀ ਜਿਵੇਂ ਕਮਾਲ ਕਰਕੇ ਚਾਚੀ ਤਾਂ ਕਹਿੰਦੀ ਬੈਂਕ ਵਾਲਿਆਂ ਦਾ ਮੇਰੇ ਲਈ ਫੋਨ ਆਇਆ ਵੀ ਕਿਸ਼ਤ ਕੱਲ੍ਹ ਨੂੰ ਲੈਣ ਆਵਾਂਗੇ ਚਾਚੀ ਝੂਠ ਬੋਲ ਗਈ ਮੁੱਲਾ ਤਾਂ ਮੈਨੂੰ ਜਾਣ ਕੇ ਵੀ ਆਪੇ ਫਿਰ ਯੋਗੀ ਮਗਰੋਂ ਬਦੀਨ ਹੁੰਦੀ ਚੱਲ ਕੋਈ ਨਾ ਦੇਖਦੀ ਹਾਂ ਫਿਰ ਕੀ ਹੈ ਕੱਲ੍ਹ ਨੂੰ ਬੈਂਕ 'ਚ ਭਰਿਆਉਂਗੀ ਜਾ ਕੇ ਹੋਰ ਕੀ ਬਣਦਾ ਬੇ ਪੁੱਤ ਹੋਈ ਆਈ ਗੱਲ ਸੁਣ ਕੇ ਜਾਈ ਹਾਂਜੀ ਅੱਛਾ ਤੂੰ ਇੱਧਰ ਆਇਆ ਸੀ ਕਿਵੇਂ ਆਇਆ ਸੀ ਕਿਸ਼ਤ ਲੈਣ ਆਇਆ ਸੀ ਜੀ ਕਿਸ਼ਤ ਲੈਣ ਹਾਂਜੀ ਕਾਹਦੀ ਫਰਿੱਜ ਦੀ ਰਹਿੰਦੀ ਹੈ ਜੀ ਕਿਸ਼ਤ ਇਹਨੇ ਅੱਛਾ ਫਰਿੱਜ ਦੀ ਰਹਿੰਦੀ ਹੈ ਮੇਰੀ ਗੱਲ ਸੁਣ ਲੈ ਤੁਸੀਂ ਨੇ ਕਿੱਥੋਂ ਸਿਆਪਾ ਗੱਲ ਪਾ ਲਿਆ ਇਹ ਤਾਂ ਪੰਜੀ ਨਹੀਂ ਦਿੰਦੇ ਕਿਸੇ ਨੂੰ ਐਡੇ ਕਚੂਸ ਨੇ ਪੈਸਾ ਨਹੀਂ ਕੱਢਦੇ ਹੈਗੇ ਕਿੱਥੋਂ ਕਜੀਆ ਕਰ ਲਿਆ ਤੁਸੀਂ ਇਹਨਾਂ ਕਿਸ਼ਤਾਂ ਕਰਕੇ ਅਸੀਂ ਤਾਂ ਕੀ ਦਿੰਦੇ ਹਾਂ ਜੀ ਬੈਂਕ ਮੈਨੇਜਰ ਦਿੰਦਾ ਜੀ ਇਸ ਤਾਂ ਕਿਸ਼ਤਾਂ ਇਕੱਠੀਆਂ ਕਰਨ ਵਾਲੇ ਆ ਜੀ ਬਸ ਲੈ ਦੇਖ ਲੈ ਹੈ ਤੁਹਾਡੇ ਤਾਂ ਉਹੀ ਗੱਲ ਹੈ ਕਿ ਹੋ ਗਈ ਪੈਰਵਾਹੀ ਕਾਹਨੂੰ ਦਿੰਦੇ ਨੇ ਇਹ ਕਿਸ਼ਤ ਮਸਾਂ ਭਰਨਗੇ ਚੱਲ ਕੋਈ ਨਾ ਤੂੰ ਆਪਦਾ ਕੰਮ ਕਰ ਠੀਕ ਹੈ ਜੀ ਲੈ ਹੁਣ ਆਉਂਦਾ ਸਵਾਦ ਜਦ ਵੱਜਦੇ ਨੇ ਗੇੜੇ ਅਤੇ ਗੇੜਾ ਹੈਂ ਚਾਚੀ ਨੂੰ ਕੀ ਜਾਣਨਗੇ ਵੀ ਹਾਂ ਪਿਆ ਸੀ ਚਾਚੀ ਨਾਲ ਵਾਹ ਲੈ ਪਤਾ ਨਹੀਂ ਕਿੱਥੇ ਕਬੜ ਰਹੀ ਹੈ ਹੈਂ ਦੇਖਾਂ ਪਹਿਲਾਂ ਨਹੀਂ ਪ੍ਰੀਤ ਪਤਾ ਨਹੀਂ ਕਿੱਥੇ ਆ ਨਹੀਂ ਆ ਤੀ ਚਾਚੀ ਮੈਂ ਕਿੱਥੇ ਜਾਣਾ ਤੈਨੂੰ ਪਤਾ ਤਾਂ ਹੈਗਾ ਮੈਂ ਘਰੀ ਹੁੰਨੀ ਆ ਨਹੀਂ ਓਹੋ ਮੈਂ ਬੋਲ ਮਾਰ ਮਾਰ ਥੱਕ ਗਈ ਓਹੋ ਕੀ ਕਰਦੀ ਤੀ ਕੁਛ ਨਹੀਂ ਕਰਦੀ ਮੈਂ ਤਾਂ ਚਾਹ ਬਣਾ ਕੇ ਪੀਤੀ ਤੀ ਆ ਡੱਬੂ ਜਿਹਾ ਧੋ ਕੇ ਲਿਆਉਂਦੀ ਤੀ ਹੁਣ ਮੈਂ ਮਰ ਜਾਂ ਫਿਰ ਤਾਂ ਮੈਂ ਲੇਟ ਹੋ ਗਈ ਨਹੀਂ ਤੇਰੇ ਕੋਲ ਨਾ ਪੀ ਲੈਂਦੀ ਘੁੱਟ ਜਾਦੀ ਤੂੰ ਅੱਜ 10 ਮਿੰਟ ਲੇਟ ਹੋ ਗਈ ਪਹਿਲਾਂ ਆ ਜਾਂਦੀ ਤਾਂ ਤੂੰ ਵੀ ਪੀ ਲੈਂਦੀ ਬਾਕੀ ਮੈਨੂੰ ਪਤਾ ਨਹੀਂ ਵੀ ਤੂੰ ਅੱਜ ਆਵੇਂਗੀ ਨਹੀਂ ਚੱਲ ਛੱਡ ਚਾਹ ਤਾਂ ਹੋਰ ਬਣ ਜੂ ਤੈਨੂੰ ਕਿਸੇ ਗੱਲ ਦਾ ਪਤਾ ਹੈ ਕੀ ਗੱਲ ਦਾ ਨਹੀਂ ਹੋਰ ਭਗਵੰਤ ਮਾਨ ਨੇ ਦੋ ਸਕੀਮਾਂ ਦਿੱਤੀਆਂ ਨੇ ਦੋ ਸਕੀਮਾਂ ਜਨਾਨੀਆਂ ਵਾਸਤੇ ਜਨਾਨੀਆਂ ਵਾਸਤੇ ਸਕੀਮਾਂ ਦੇਣ ਨੂੰ ਸਰਕਾਰ ਬਥੇਰੀ ਹੈ ਪਹਿਲਾਂ ਉਹ ਆਧਾਰ ਕਾਰਡ ਨਹੀਂ ਦੇਤੀ ਤੇਰੇ ਵਰਗੇ ਮੇਰੇ ਵਰਗੇ ਮਰਦੀਆਂ ਨੇ ਬੱਸਾਂ 'ਚ ਚੜ੍ਹਦੀਆਂ ਉਹ ਤਾਂ ਡਰਾਈਵਰ ਕਨੈਕਟਰ ਇੰਨੀ ਇੰਨੀ ਗਾਲਾਂ ਕੱਢਦੇ ਨੇ ਨਹੀਂ ਆਧਾਰ ਕਾਰਡ ਵਾਲੀ ਤਾਂ ਗੱਲ ਨਾ ਛੇੜ ਭੈਣ ਜਿਹੜੀ ਮੇਰੇ ਵਰਗੀ ਗੁਰਦੁਆਰੇ ਵੀ ਨਹੀਂ ਜਾਂਦੀ ਤੀ ਠੂ ਅੰਬਰਸਰ ਠੂ ਅੰਬਰਸਰ ਤੀਜੇ ਦਿਨ ਇੰਨੀ ਬੱਸਾਂ 'ਚ ਭੀੜ ਕਰ ਰੱਖੀ ਆ ਮਾਟੜ ਵਰਗੀਆਂ ਨੇ ਨਾ ਬਸ ਪੁੱਛੇ ਨਾ ਬੈਠਣ ਨੂੰ ਟਿਕਾਣਾ ਹੀ ਨਹੀਂ ਮਿਲਦਾ ਭੀੜ ਤਾਂ ਕਰਨੀ ਹੈ ਘਰੇ ਤਾਂ ਮਹੀਨਾ ਮਹੀਨਾ ਨਾ ਆਉਂਦੀਆਂ ਨਹੀਂ ਅੰਬਰਸਰ ਗੋਤੇ ਲਾ ਲਾ ਆਉਂਦੀਆਂ ਨੇ ਸ਼ਰਮ ਤਾਂ ਮੰਨਦੀ ਨਹੀਂ ਹੈਗੀਆਂ ਚੱਲ ਕੋਈ ਨਾ ਛੱਡ ਆਪਾਂ ਕਿਹਦੀ ਕਿਹਦੇ ਰੋਣੇ ਰੋਵਾਂਗੇ ਤੈਨੂੰ ਸਕੀਮ ਦੱਸ ਕੀ ਸਕੀਮਾਂ ਦੀ ਗੱਲ ਲੈ ਹੋਰ ਤਾਂ ਸੁਣੀ ਨਹੀਂ ਤੁਹਾਡੇ ਖਬਰ ਨਹੀਂ ਆਈ ਮੈਂ ਕਿੱਥੋਂ ਸੁਣ ਲਈ ਸਾਡੇ ਕਿਹੜਾ ਐਲਸੀਡੀ ਚੱਲਦੀ ਹੈ ਨਹੀਂ ਓਹੋ ਨਹੀਂ ਭਾਈ ਤੂੰ ਤਾਂ ਹਰੇਕ ਚੀਜ਼ ਕਹਿ ਜਾਂਦੀ ਹੈ ਸਾਡੇ ਘਰੇ ਤਾਂ ਹੈ ਹੀ ਨਹੀਂ ਭਾਈ ਮੇਰੀ ਗੱਲ ਸੁਣ ਲੈ ਹੈ ਉਹ ਤਾਂ ਲਵਾਓ ਤੁਸੀਂ ਨਾ ਡਿਸ ਰੁਸ ਕੀ ਕਹਿੰਦੇ ਹੁੰਦੇ ਨੇ ਸਾਡੇ ਤਾਂ ਲੱਕਰੀਏ ਤੁਹਾਡੇ ਲੱਕਰੀਏ ਹੋਰ ਮੈਂ ਤਾਂ ਉਸੇ ਦੀ ਖਬਰ ਸੁਣ ਲੈਣੀ ਆ ਐਲਸੀਡੀ ਹੈਗੀ ਹੈ ਚੱਲਦੀ ਹੈ ਬਥੇਰੀ ਡਿਸ ਜੀ ਨਹੀਂ ਲਵਾਈ ਹੈਗੀ ਅਸੀਂ ਨੇ ਪਹਿਲਾਂ ਕੇਬਲ ਲਵਾਈ ਹੋਈ ਤੀ ਉਹ ਕੇਬਲ ਵਾਲਿਆਂ ਨੇ ਕੇਬਲੇ ਬੰਦ ਕਰਨੀ ਮੇਰੀ ਗੱਲ ਸੁਣ ਲੈ ਹਾਂ ਡਿਸਾਂ ਤਾਂ ਹੁਣ ਸਸਤੀਆਂ ਹੋ ਰਹੀਆਂ ਨਾਲੇ ਤੂੰ ਕਹੀ ਕਿ ਵਰਿੰਦਰ ਨੂੰ ਲਵਾ ਲੈ ਉਹ ਤਾਂ ਕਿਤੇ ਮੈਨੂੰ ਕੁਛ ਦੋ ਨਾਲ ਲਵਾ ਦੇ ਇੱਕ ਛੱਡ ਗੱਲਾਂ ਕਿਹੜੀਆਂ ਕਰਦੀ ਚਾਚੀ ਤੈਨੂੰ ਉਹਦੇ ਸੁਭਾਅ ਦਾ ਪਤਾ ਨਹੀਂ ਹੈਗਾ ਨਹੀਂ ਓਹੋ ਫਿਰ ਤੂੰ ਹੀ ਫਿਰ ਜਾਣੇ ਕੋਈ ਹਕੂੜਾ ਕਰਦੀ ਤੇਰੀ ਇੰਨੀ ਵੀ ਨਹੀਂ ਚੱਲਦੀ ਨਾ ਹੋਰ ਮੈਂ ਹੁਣ ਘਰ ਛੱਡ ਕੇ ਵਗ ਜਾ ਇੱਥੇ ਕੋਈ ਹੋਰ ਲਿਆ ਕੇ ਰੱਖ ਲੂਗਾ ਫਿਰ ਮੇਰਾ ਕੀ ਰਹੂਗਾ ਲੈ ਐਂ ਕੀ ਜੈਰੋ ਦਾ ਹੋਏ ਨਿੰਮ ਦੇ ਲੱਗਦੇ ਨੇ ਵੀ ਐਂ ਲਿਆਊਗਾ ਉਹ ਹੱਦ ਹੋਏ ਤੇਰੇ ਵਾਲੀ ਪਹਿਲਾਂ ਤੈਨੂੰ ਤੇਰੇ ਮੁੰਡੇ ਲੈ ਕੇ ਕੈਨੇਡਾ ਹਾਂ ਮੈਂ ਤੈਨੂੰ ਪਤਾ ਹੀ ਆ ਨਹੀਂ ਮੇਰਾ ਤਾਂ ਮੱਚ ਜਾਣਾ ਵੀਜ਼ਾ ਹੀ ਨਹੀਂ ਲੱਗਿਆ ਵੀਜ਼ਾ ਹੀ ਨਹੀਂ ਲੱਗਿਆ ਕਹਿੰਦੇ ਉਮਰ ਵੱਡੀ ਹੈ ਕਹਿੰਦੇ ਠੀਕ ਉਹ ਡੇਕੜੀ ਸਕੇ ਮਰ ਜਾ ਪਰਾਂ ਮੈਨੂੰ ਤਾਂ ਕੋਈ ਲੈ ਕੇ ਨਹੀਂ ਗਿਆ ਫਿਰ ਕਰਾਂ ਕਹੀ ਮੈਨੂੰ ਉਹਨਾਂ ਦਾ ਕੈਨੇਡਾ ਵਾਲਿਆਂ ਦਾ ਕੀ ਰੇਜ ਹੈ ਮੈਂ ਤਾਂ ਆਪਦੇ ਪਿੰਡ 'ਚ ਬੈਠੀ ਹਾਂ ਮੈਂ ਕੈਨੇਡਾ ਵਾਲਿਆਂ ਤੋਂ ਕੀ ਲੈਣਾ ਵੀਰ ਜਿਹੜੀ ਬੁਰਕੀ ਮਿਲਦੀ ਹੈ ਠੀਕ ਖਾ ਲਾਂਗੀਆਂ ਚਾਚੀ ਮੇਰਾ ਤਾਂ ਕਹਿੰਦਾ ਬੋਲ ਬੋਲ ਕੇ ਸਿਰ ਧੁਖਣ ਲਾਤਾ ਮੈਨੂੰ ਤਾਂ ਗੋਲੀ ਲੈਣੀ ਪਊ ਦੁਬਾਰੇ ਚੱਲ ਚੰਗਾ ਮੈਂ ਤਾਂ ਤੈਨੂੰ ਪੁੱਛਣ ਆਈ ਸੀ ਵੀ ਤੈਨੂੰ ਖਬਰ ਦਾ ਪਤਾ ਵੀ ਚੱਲ ਆਪਾਂ ਵੀ ਸਕੀਮ ਵਰਤ ਲਾਂਗੇ ਚੱਲ ਤਾਂ ਉਹੀ ਵਾਧੂ ਅਗੇ ਰਗਾਂ ਖੜਾ ਕੇ ਖੜ ਜਾਂਦੀ ਹੈ ਮੈਨੂੰ ਕੀ ਪਤਾ ਤੂੰ ਤਾਂ ਆਉਣੀ ਹੈ ਕੋਈ ਨਾ ਕੋਈ ਸੂਸਾ ਛੱਡ ਕੇ ਵਗ ਜਾਣੀ ਹੁਣ ਡਿਸ ਵਾਲਾ ਛੱਡ ਗਈ ਸੂਸਾ ਡਿਸਲਵਾਲਾ ਪਰ ਕਰਾਂ ਕੀ ਹੁਣ ਚੱਲ ਇਹਨੂੰ ਕਹਿਣੀ ਆ ਪਰ ਇਹ ਤਾਂ ਮੰਨਣਾ ਵੀ ਨਹੀਂ ਹੈਗਾ ਫਿਰ ਹੁਣ ਕੀ ਕਰਾਂ ਲੋਨ 'ਤੇ ਡਿਸ 3,350 ਦੀ ਕਹਿੰਦੀ ਤੀ ਆ ਜੂਗੀ ਚੱਲ ਲੜਾਉਣੀ ਹੈ ਕੋਈ ਸਕੀਮ ਬਾਕੀ ਇਹਨੂੰ ਪੁੱਛਾਂ ਕਿ ਨਾ ਪੁੱਛਾਂ ਨਾ ਇਹ
ਚਾਚੀ ਦਾ ਵੀ ਜ਼ਮੀਨ ਸਰੇ ਪਿਆ, ਪਤਾ ਨਹੀਂ ਕੀ ਤੜਕੀ ਫੀਮ ਖਾਂਦੀ ਉੱਠਣ ਸਾਰ, ਸਿਰ ਦੁਖਣ ਲਾ ਤਾ ਮੇਰਾ ਤਾਂ, ਦਿਮਾਗ ਹਲਿਆ ਕੇ ਧਰਤਾ। ਓਹੋ ਮੈਂ ਤਾਂ ਭੁੱਲੇ ਗਈ ਕੀ ਕੰਮ ਆਈ ਤੇ ਅੰਦਰ। ਮੰਮੀ ਮੰਮੀ ਆਪਾਂ ਡਿਸ਼ ਲਵਾਵਾਂਗੇ। ਡਿਸ਼? ਹਾਂ। ਤੈਨੂੰ ਕਿਹਨੇ ਕਿਹਾ? ਅੰਬੂ ਕਹਿ ਕੇ ਤਾਂ ਗਈ ਆ। ਨਹੀਂ ਅੰਬਾ ਤੂੰ ਵੀ ਮਾਰਦੀ ਨਹੀਂ ਪਕਾਈ ਸਾਰਾ ਦਿਨ, ਤੇਰਾ ਪਾਪਾ ਕਿੱਥੇ ਆਪਾਂ ਨੂੰ ਡਿਸ਼ ਲਵਾਉਣ ਦਿੰਦਾ? ਜੀ ਪਾਪਾ ਨਾਲ ਮੈਂ ਗੱਲ ਕਰਕੇ ਦੇਖਾਂ। ਹਾਂ ਮੈਂ ਗੱਲ ਕਰਕੇ ਦੇਖਾਂ, ਦੇਖ ਤਾਂ ਕਿੰਨੇ ਪਿਆਰ ਨਾਲ ਬੋਲਦੀ ਹੈ। ਤੇਰਾ ਕਹਿ ਤਾਂ ਚਾਹੇ ਪਾਪਾ ਮੰਨ ਲੈ, ਮੇਰੀ ਗੱਲ ਅੱਜ ਤੱਕ ਨਾ ਤਾਂ ਤੇਰੇ ਪਾਪੇ ਨੇ ਮੰਨੀ ਹੈ ਨਾ ਉਹ ਮੰਨੇ। ਤੂੰ ਇੱਕ ਵਾਰੀ ਕਹਿ ਕੇ ਦੇਖ ਲਈ, ਜੇ ਤੇਰੇ ਪਾਪੇ ਨੇ ਡਿਸ ਲਵਾਤੀ ਨਾ ਉਹਦੇ ਕੋਲ ਸ਼ੋਪੀ ਜਾਂ ਟੰਗ ਰੱਖਿਆ ਉਹਨੂੰ ਆਪਾਂ ਦੇਖ ਲਿਆ ਕਰਾਂਗੇ ਜਦੋਂ ਆਪਾਂ ਵਿਹਲੇ ਹੁੰਦੇ ਹਾਂ। ਦੰਨੇ ਮਾਵਾਂ ਧੀਆਂ ਬਹਿ ਕੇ ਤੂੰ ਤਾਂ ਉਹ ਦੇਖ ਲਿਆ ਕਰੀ, ਤੇਰੇ ਕਾਰਟੂਨ ਆਉਂਦੇ ਨੇ ਬੀਮ ਬੂਮ ਪਤਾ ਨਹੀਂ ਕੀ ਆਉਂਦਾ ਹੁੰਦਾ ਆਉਂਦਾ ਹੁੰਦਾ ਨਾ, ਤੂੰ ਉਹ ਦੇਖ ਲਿਆ ਕਰੀ। ਮੈਂ ਤਾਂ ਨਾਲੇ ਖਬਰਾਂ ਸੁਣ ਲਿਆ ਕਰੂੰਗੀ। ਆਹ ਤੇਰੀ ਚਾਚੀ ਨਹੀਂ ਆਈ ਤੀ ਜਿਹੜੀ ਤੂੰ ਅੰਬੋ ਕਹਿੰਦੀ ਹੈ, ਉਹ ਖਬਰ ਦੇ ਕੇ ਗਈ ਤੀ, ਹੁਣ ਪਤਾ ਨਹੀਂ ਕਹਿੰਦੀ ਭਗਵੰਤ ਮਾਨ ਨੇ ਦੋ ਤਿੰਨ ਸਕੀਮਾਂ ਹੋਰ ਦੱਸੀਆਂ ਨੇ ਕਿਹੜੀਆਂ, ਨਹੀਂ ਐਵੇਂ ਲੋਕਾਂ ਤੋਂ ਖਬਰਾਂ ਸੁਣਨੀਆਂ ਪੈਂਦੀਆਂ ਨੇ। ਆਪਾਂ ਘਰੇ ਬੈਠ ਕੇ ਖਬਰਾਂ ਸੁਣ ਲਿਆ ਕਰਾਂਗੇ, ਚੰਗਾ? ਕਰੀ ਪੁੱਤ ਗੱਲ, ਚੰਗਾ? ਹਾਂ ਕਰੀ ਮੇਰਾ ਪੁੱਤ ਬਣ ਕੇ। ਕੋਈ ਨਹੀਂ। ਕੀ ਪੁੱਤ, ਕੁੜੀ ਦਾ ਕਹਿਣੀ ਮੰਨ ਜੇ ਵੀ ਜਵਾਕੜੀ ਟੀਵੀ ਦੇਖਣ ਨੂੰ ਕਹਿੰਦੀ ਹੈ, ਚੱਲ ਇਹ ਸਕੀਮ ਵੀ ਮੁਲਾ ਰਾਹੀਂ ਕੰਮ ਕਰ ਜੂਗੀ। ਕੀ ਕਰਦਾ ਮੇਰਾ ਪੁੱਤ? ਪਾਪਾ ਕੁਛ ਨਹੀਂ, ਬਸ ਖੇਡ ਰਿਹਾ ਸੀ। ਤੂੰ ਯਾਸ਼ੂ ਸਕੂਲ ਨਹੀਂ ਗਿਆ ਪੁੱਤ ਅੱਜ? ਓ ਪਾਪਾ ਭਗਵੰਤ ਮਾਨ ਨੇ ਕੀ ਅਨਾਉਂਸ ਕੀਤਾ ਮੈਨੂੰ ਪਤਾ ਨਹੀਂ, ਉਹਦੇ ਘਰ ਕੇ ਛੁੱਟੀ ਆ। ਓ ਠੀਕ ਹੈ ਠੀਕ ਹੈ, ਹਾਂ ਛੁੱਟੀ ਅਨਾਉਂਸ ਕਰਦੀ ਅੱਜ। ਹੋ ਠੀਕ ਹੈ? ਹਾਂ ਮੈਂ ਠੀਕ ਹਾਂ। ਚਲ ਪਾਪਾ, ਹਾਂ ਮੈਨੇ ਇੱਕ ਗੱਲ ਕਰਨੀ ਸੀ ਤੁਹਾਡੇ ਨਾਲ। ਆਪਾਂ ਡਿਸ਼ ਲਵਾਵਾਂਗੇ। ਡਿਸ਼? ਹਾਂ। ਕੌਣ ਕਹਿੰਦਾ ਡਿਸ਼ ਲਵਾਵਾਂਗੇ ਆਪਾਂ? ਅੰਬੋ ਕਹਿ ਕੇ ਗਈਆ ਮੈਨੂੰ। ਕਿਹੜੀ ਅੰਬੋ? ਓ ਦੇਖੋ ਓ ਜਿਹੜੇ ਐਵੇਂ ਐਵੇਂ ਜਿਹੜੇ ਗੋਡੇ ਨੇ ਐਵੇਂ ਐਵੇਂ। ਅੱਛਾ ਅੱਛਾ ਅੱਛਾ, ਉਹ ਕਹਿ ਕੇ ਗਈ ਹੈ? ਕੀ ਕਹਿੰਦੀ ਉਹ? ਉਹ ਕਹਿੰਦੀ ਤੁਸੀਂ ਡਿਸ਼ ਲਵਾ ਲਿਓ, ਮੰਮੀ ਨੇ ਵੀ ਕਹਿਆ ਸੀਗਾ ਮੈਨੂੰ, ਕਹਿੰਦੇ ਫਿਰ ਆਪਾਂ ਖਬਰਾਂ ਸੁਣਿਆ ਕਰਾਂਗੇ। ਖਬਰਾਂ ਸੁਣਿਆ ਕਰਾਂਗੇ? ਹਾਂ। ਮੈਨੂੰ ਐਂ ਦੱਸ ਪੁੱਤ, ਜਿਹੜੀ ਤੇਰੀ ਅੰਬੋ ਆ, ਹਾਂ ਆ ਹੋਰ ਗੱਲਾਂ ਵੀ ਕਰਕੇ ਜਾਂਦੀ ਤੇਰੀ ਮੰਮਾ ਕੋਲ? ਹੋਰ ਗੱਲਾਂ ਵੀ ਕੁਝ ਕਹਿ ਕੇ ਜਾਂਦੀ ਹੈਗੀ? ਹਾਂ ਫ੍ਰਿਜ ਵੀ ਉਹਨਾਂ ਨੇ ਦਵਾਇਆ, ਮੈਨੇ ਤਾਂ ਆਪਦੀਆਂ ਅੱਖਾਂ ਨਾਲ ਦੇਖਿਆ ਤੇ ਕੰਨਾਂ ਨਾਲ ਸੁਣਿਆ, ਤਾਂ ਹੀ ਦੱਸ ਰਿਹਾ। ਇੱਕ ਹੋਰ ਗੱਲ ਦੱਸਾਂ ਪਾਪਾ? ਹਾਂ। ਉਹ ਫ੍ਰਿਜ ਤੇ ਮੰਮੀ ਨੇ ਲੋਨ ਕਰ ਰੱਖਿਆ ਹੈਗਾ। ਹਾਂ। ਲੋਨ ਵਾਲੇ ਕਹਿੰਦੇ ਨੇਗੇ ਜੇ ਪੈਸੇ ਨਹੀਂ ਦਿੱਤੇ ਤਾਂ ਸਾਡਾ ਫ੍ਰਿਜ ਚੱਕ ਕੇ ਲੈ ਜਾਵਾਂਗੇ। ਹੱਦ ਹੋ ਗਈ, ਤੇਰੀ ਮੰਮਾ ਤਾਂ ਐਂ ਕਹਿੰਦੀ, ਕਹਿੰਦੀ ਵੀ ਫ੍ਰਿਜ ਉਹ ਮੇਰੇ ਪੇਕੇ ਨੂੰ ਦਵਾਇਆ ਤੇਰੇ ਨਾਨਕਿਆਂ ਨੇ। ਮੰਮਾ ਨੇ ਝੂਠ ਬੋਲਦੀ ਸੀ। ਹੱਦ ਹੋ ਗਈ ਹੈ ਪ੍ਰੀਤ ਵਾਲੀ ਵੀ, ਦੱਸ ਨਿਆਣਿਆਂ 'ਤੇ ਕੀ ਅਸਰ ਪਊਗਾ, ਝੂਠ ਬੋਲੀ ਜਾਂਦੀ ਹੈ, ਕੱਲ੍ਹ ਨੂੰ ਇਹ ਝੂਠ ਬੋਲੂਗੀ। ਚੱਲ ਐਂ ਕਰੀ, ਹੁਣ ਤੂੰ ਮੰਮਾ ਕੋਲ ਨਾ ਦੱਸੀ ਵੀ ਤੂੰ ਮੈਨੂੰ ਸਾਰੀ ਗੱਲ ਦੱਸਦੀ ਹੈ ਨਾ, ਮੈਂ ਕਰਦਾ ਮੰਮਾ ਨਾਲ ਗੱਲ, ਹੈ ਨਾ? ਇਹ ਤਾਂ ਘਰ ਜਾੜਨ 'ਤੇ ਲੱਗੀ ਹੋਈ ਹੈਗੀ। ਚੱਲ ਤੂੰ ਖੇਡ ਲੈ, ਮੈਂ ਕਰਦਾ ਗੱਲ। ਪ੍ਰੀਤ ਨਾ ਟਲੀ ਨਹੀਂ ਤੂੰ। ਕੀ ਹੋ ਗਿਆ ਜੀ? ਕਹਿੰਦੀ ਕੀ ਹੋ ਗਿਆ, ਤੈਨੂੰ ਪਤਾ ਨਹੀਂ ਕੀ ਹੋ ਗਿਆ? ਲੈ ਹੁਣ ਜੇ ਕੋਈ ਗੱਲ ਦੱਸੋਗੇ ਮੈਨੂੰ ਫੇਰ ਹੀ ਪਤਾ ਲੱਗੂ, ਹੁਣ ਮੈਂ ਕਿਵੇਂ ਕਹਾਂ ਵੀ ਮੈਨੂੰ ਪਤਾ? ਆ ਫ੍ਰਿਜ ਕਿਵੇਂ ਲਿਆ? ਫ੍ਰਿਜ ਕਿਵੇਂ ਲਿਆ? ਪੈਸਿਆਂ ਦਾ ਲਿਆ, ਹੋਰ ਕਿਵੇਂ ਲਿਆ? ਕਿਵੇਂ ਲਿਆ, ਕਿੱਥੋਂ ਲਿਆ, ਕਿੱਥੋਂ ਪੈਸੇ ਆਏ? ਤੁਹਾਨੂੰ ਦੱਸਿਆ ਤਾਂ ਹੈਗਾ ਤੇ ਜੀ, ਤੁਸੀਂ ਫਿਰ ਵਾਰੀ ਵਾਰੀ ਕਾਹਨੂੰ ਪੁੱਛਦੇ ਹੋ ਤੁਸੀਂ ਨੇ ਪੈਸੇ ਦੇਣੇ ਨੇ? ਮੈਨੂੰ ਸਾਰਾ ਪਤਾ ਲੱਗ ਗਿਆ, ਝੂਠ ਨਾ ਬੋਲ, ਸੱਚ ਦੱਸ ਦੇ ਮੈਨੂੰ। ਕੀ ਪਤਾ ਲੱਗਾ ਤੁਹਾਨੂੰ? ਆ ਫ੍ਰਿਜ ਤੂੰ ਕਿਸ਼ਤਾਂ 'ਤੇ ਲਿਆ ਗਾ, ਕਿਸ਼ਤਾਂ ਵਾਲੇ ਮਾਰਦੇ ਨੇ ਗੇੜੇ, ਤੇ ਤੂੰ ਕਿਸੇ ਦੇਣੀ ਹੁੰਦੀ ਹੁਣ। ਫਿਰ ਹੋਰ ਮੈਂ ਕੀ ਕਰਦੀ, ਤੁਸੀਂ ਤਾਂ ਮੈਨੂੰ ਫ੍ਰਿਜ ਲਿਆ ਕੇ ਨਹੀਂ ਦਿੱਤਾ, ਮੈਨੂੰ ਤਾਂ ਮਰਦੀ ਨੂੰ ਫਿਰ ਅੱਕ ਚੱਬਣੀ ਪਿਆ। ਅੱਛਾ, ਜੇ ਮੈਂ ਮਨਾ ਕਰਤਾ ਤੂੰ ਮੇਰੇ ਉੱਪਰ ਦੀ ਫ੍ਰਿਜ ਲੈ ਲੈ, ਹੈ ਫਿਰ ਤਾਂ ਠੀਕ ਹੈ, ਮੈਂ ਵੀ ਤੇਰੇ ਉੱਪਰ ਦੀ ਜਨਾਨੀ ਇੱਕ ਹੋਰ ਲਿਆਉਣਾ, ਕਹਿ ਦੂੰ ਮੇਰੇ ਤੋਂ ਲਿਆ ਹੋਊਗੀ। ਮੇਰੀ ਗੱਲ ਸੁਣੋ ਜੀ, ਫ੍ਰਿਜ ਲੈ ਕੇ ਆਈ ਹਾਂ ਮੈਂ, ਸੰਦ ਤਾਂ ਆਪਣੇ ਘਰ ਹੀ ਬਣਿਆ, ਮੈਂ ਕਿਹੜਾ ਬਾਹਰ ਛਿੱਟਿਆ ਹੀ ਕਿਸੇ ਦੇ ਹੋਰ ਲਿਜਾ ਕੇ, ਨਾਲੇ ਤੈਨੂੰ ਪਤਾ ਆਪਾਂ ਨੂੰ ਫ੍ਰਿਜ ਦੀ ਤਾਂ ਲੋੜ ਹੈਗੀ ਤੀ। ਤੂੰ ਫ੍ਰਿਜ ਲੈਣਾ ਮੇਰੀ ਸਲਾਹ 'ਚ ਲੈਂਦੀ, ਆਪਾਂ ਹੌਲੀ ਹੌਲੀ ਕੋਈ ਸਲਾਹ ਕਰਦੇ ਕਿਤੋਂ ਪੈਸੇ ਕਰਦੇ, ਹੁਣ ਤੂੰ ਉਹ ਚਾਚੀ ਦੇ ਕਹਿਣ ਦੇ ਫ੍ਰਿਜ ਲੈ ਲਿਆ, ਹੁਣ ਪਤਾ ਕੀ ਕਰਦੀ ਫਿਰਦੀ ਆ ਉਹ? ਤੂੰ ਤਾਂ ਲੈ ਲਿਆ ਫ੍ਰਿਜ, ਲੋਕਾਂ ਕੋਲ ਗਾਹ ਪਾਉਂਦੀ ਫਿਰਦੀ ਹੈ, ਇਹ ਤਾਂ ਨੰਗ ਨੇ, ਇਹਨਾਂ ਤੋਂ ਕਿਸ਼ਤ ਨਹੀਂ ਦੇ ਹੁੰਦੀ, ਕਿਸ਼ਤ ਵਾਲਾ ਗਾਲਾਂ ਕੱਢ ਕੇ ਮੁੜਦਾ ਗਾ। ਚਾਚੀ ਕਹਿੰਦੀ ਆਹੋ ਮੇਰੇ ਨਾਲ ਤਾਂ ਇੰਨੀ ਮਿੱਠੀ ਰਹਿੰਦੀ ਆ, ਰੋਜ਼ ਮੇਰੇ ਲਈ ਵਿਆਹ ਕੇ ਚਾਹ ਪੀ ਜਾਂਦੀ, ਕਦੇ ਮੇਰੇ ਲਈ ਸਬਜ਼ੀ ਲੈਣ ਆਉਂਦੀ ਆ, ਕਦੇ ਕੁਛ ਕਦੇ ਕੁਛ, ਹਾਲੇ ਤਾਂ ਮੈਨੂੰ ਐਂ ਕਹਿੰਦੀ ਤੀ, ਕਹਿੰਦੀ ਡਿਸ਼ ਵੀ ਲੈ ਲਓ ਤੁਸੀਂ ਕਹਿੰਦੀ। ਹਾਂ ਦੇਖ ਲਿਆ, ਤੈਂ ਲੈ ਲੈਣੀ ਸੀ, ਫਿਰ ਫਿਰ ਉਹ ਕਿਸ਼ਤ ਵਾਲੇ ਗੇੜੇ ਮਾਰਦੇ, ਫਿਰ ਆਪਣੀ ਬੇਇੱਜ਼ਤੀ ਹੁੰਦੀ। ਤੂੰ ਫ੍ਰਿਜ ਤਾਂ ਲੈ ਲਿਆ, ਜਿਹੜੀ ਆਪਣੀ ਪਿੰਡ 'ਚ ਬੇਇੱਜ਼ਤੀ ਹੋ ਰਹੀ ਉਹ ਨਹੀਂ ਦੇਖੀ ਤੂੰ? ਹੁਣ ਮੈਨੂੰ ਕੀ ਪਤਾ ਜੀ ਵੀ ਉਹਦੇ ਮਨ 'ਚ ਇੰਨਾ ਚੋਰ ਹੈ, ਹੈ ਨਾ? ਮੈਂ ਤਾਂ ਤੈਨੂੰ ਪਤਾ ਜਿਹੋ ਜਿਹੀ ਮੈਂ ਆਪ ਭੋਲੀ ਹਾਂ, ਮੈਂ ਤਾਂ ਇਹ ਸਮਝ ਲਿਆ ਵੀ ਚੱਲ ਮੇਰੀ ਮਾਮਾ ਵਰਗੀ ਹੈ, ਮੈਨੂੰ ਕੀ ਪਤਾ ਮੈਨੂੰ ਛੱਜ 'ਚ ਪਾ ਕੇ ਛੰਡੂਗੀ ਉਹ। ਮੇਰੀ ਸੁਣ ਗੱਲ, ਜੇ ਉਹ ਢੰਗ ਸਿਰ ਦੀ ਹੁੰਦੀ ਉਹਦੇ ਦੋ ਨਿਆਣੇ ਕੈਨੇਡਾ ਬੈਠੇ ਉਹਨੂੰ ਲੈ ਨਾ ਜਾਂਦੇ। ਹਾਂ ਗੱਲ ਤਾਂ ਜੀ ਤੁਹਾਡੀ ਸਹੀ, ਇਹਨੇ ਤਾਂ ਐਂ ਕਰਨਾ ਸੀ ਜੀ, ਜਿਵੇਂ ਉਰੇ ਨਹੀਂ ਲੜਾਉਂਦੀ ਫਿਰ ਆਂਡ ਗਮਾਂਡ 'ਚ, ਤਾਂ ਕੈਨੇਡਾ 'ਚ ਜਾ ਕੇ ਵੀ ਇਹੀ ਕੁਛ ਕਰਨਾ ਸੀ। ਹਾਂ ਹੁਣ ਗੱਲ ਸੁਣ ਮੇਰੀ ਧਿਆਨ ਨਾਲ,
अज तो बाद कुछ भी लेना मेरी सलाह च लेना। ठीक है मैं थोड़ा जा कंजूस है, मैं पैसे जोड़दा, कुड़ी है अपनी बड़ी भी होना, कल ब्याह भी करना, मेरे को जमीन है, नौकरी की सिरती कर रहा मैं सारा कुछ। चल मैं गलती हो गई जी एक बारी, अगे तो मैं यह गलती नहीं करती, चाहे कुछ मर्जी हो जाए। हाँ हूँ मेरी सुन गल ध्यान, हूँ चाची ने तो करना जो करता, हूँ ओदे सामने ए रही भी जिकना नरेंद्र को कुछ पता ही नहीं। अच्छा ठीक है, हूँ जिम्मे तेन मैं कहना तू ओवे ओवे चल, जेड़ा कलेश ना अपने घरे पाया ये घरे भी पैना चाहिए। बदला अपने पूरे पिंड च बदनाम हो पई है, मैं घरे ना बढ़न दिया कर। मैं कि जवाब दे दी मैं भी सियानी बयानी चल आ जाती बेचारी लवे कोई है नहीं गा कली कह रही है बेचारी बचूरी कोई नहीं बहुत खराब है हूं लग गया ना मैं पता। हाँ। मैं अंदर बड़ी हुई थी तू तो बया के कल आई है हाल अभी तो इतनी जमे पड़े सानू पता की हाल है। सही गल है ताई आंड गांड जी बुढ़िया जमी नहीं करे बढ़न दिंदियां है। मैं कहना बढ़न देख के मुंह वट लेनी होर पासे। पता की है मैं तो यकीन नहीं थी करती पहला अपनी नाल वाली कमांडर भी दस दी थी, कहनी मेरी नूह नूं सिखाई कहनी मेरे नाल इन्नी लड़ाई नूह ने उहदे सिर च ना सोटी मार के ते सिर पाड़ता। हां फिर तैनूं फिर अकल नहीं आई? मैनूं तां ऐ ती वी ऊं ही लगदी होणी चाची ते तूं हुण बस जो हो गया मिट्टी पा। ठीक है अज ते बाद जिकणा मैं कहूं उवें चलणा। हां ठीक है ठीक है छोटी सलाह नाल चलू जी, एक इंच नहीं बाहर जांदी मैं सोटी। बस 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 हां ठीक है चल तुसीं बैठो मैं चाह बना के ले। ठीक है कर ला कम। हां ठीक है शुक्र है मालक का मैं तो बच गई, चाची ने तो होर पाता थी पंका आ पता नहीं किदा फोन आ गया हूँ खड़ जाए। चल इन्ना भी शुक्र है इनू सदबुद्धि आ गई, इन्हें कहता भी जिमें मैं कहूँगा उमें चली। चल कलेस तो हूँ मेरे को भी उतर गया ना लोन आला स्यापा भी परे मुक गया आप ही भर दुकाउन किस्त। चल आ जा छेती चलिए आ जा। नहीं प्रीता किधर चली? चाची चाची असि गड्डी लेन चले नवी भी गड्डी। हाँ चल वधिया पहले आओ। हाँ चल वधिया है ना। हाँ, चाची हाँ। सामने आ गई है ना। सही गल है। हाँ मथे लग गई मथे लग गई जाती। हाँ मुड़े आओगे लेके गड्डी? नहीं चाची आ तो बुक करा के आवांगे। अच्छा कहे जे रंग दी ले दस प्रीति नु पता की गल है चाची हुन जदों आपां ने कोई वधिया गड्डी लेनी है ਤਾਂ ਪਹਿਲਾਂ ਉਹ ਬੁੱਕ ਕਰਾਉਣੀ ਪੈਂਦੀ ਹੈ। ਅੱਛਾ ਹੁਣ ਅਸੀਂ ਨੇ ਕਿਹਾ ਕੋਈ ਪੁਰਾਣੀ ਲੈਣੀ ਹੈ ਜਾਂ ਕੋਈ ਨੀਵਾਂ ਮਾਡਲ ਲੈਣਾ ਹੈ ਇਸ ਤਾਂ ਦੇਖ 2023 ਮਾਡਲ ਲੈਣਾ ਹੈ। ਹਾਂ ਹਾਂ ਬਿਨਾ ਨੰਬਰ ਤੇ ਟੈਂਪਰੇਰੀ ਨੰਬਰ। ਹਾਂ ਹਾਂ ਠੀਕ ਹੈ ਵੀਆਈਪੀ ਨੰਬਰ ਜਿਹਦੇ ਮਗਰ 0 0 0 ਐਨੇ 0 ਆ। ਅੱਛਾ ਦੇਖੋ ਕੜਿਆਂ ਵਾਲੀ ਵੀ ਹੁੰਦੀ ਹੈ ਕਿ ਕੜਿਆਂ ਵਾਲੀ ਲਵਾਂਗੇ ਚਾਚੀ ਲਵਾਂਗੇ ਦੇਖ ਕੇ ਵਧੀਆ ਜੀ ਕੋਈ। ਹਾਂ ਉਹ ਤਾਂ ਹੁਣ ਜਦੋਂ ਅਸੀਂ ਲੈਣੇ ਬਾਗੇ ਚਾਹੇ ਕੜੇ ਲਵਾਈਏ ਚਾਹੇ ਕੜੀਆਂ ਲਵਾਈਏ ਉਹ ਤਾਂ ਸਾਡੀ ਮਰਜ਼ੀ। ਹਾਂ ਚਲ ਹਾਂ ਤੇ ਚੰਗਾ। चाची असि पैसे जोड़ते हुने लोग ना उ सा मखौल डाउंदे ने वे तो नंग ने ना कोई हैगा। हां लोग मूह फड़ हुंदा चल आ जा फिर लेट हो जाएंगे आप चाची भी काम होने सौ। हाँ चंगा चाची मिठाई खवावांगे असीं तैनूं। कोई ना मैं ड्यूटी ही रहूंगी। आ जा हैं गड्डी लेके आउंदे ने इह तां इन्ना कंजूस ते फ्रिज दा तां लिया नहीं गया मसां किस्तां ते लैता गड्डी लैण किवें भग गया। सिबो तेरे जवाक तां कनेडा च रहिंदे ने तुस तां गड्डी वी नहीं लई गई हुण तां ऐ लगदा वी तां गड्डी हुण लैके आउंगे। चल देखी जाऊ आपां ने काहनूं मचणा किसी ते तूं तां सारी उमराई नंघा लेंगी। चल कर नूं जा फोन आ गए। हेलो
ਲੈ ਆ ਦੇਖ ਦੇਖ ਲੈ ਹੁਣ ਯਾਦ ਕਰੇ ਤੇ ਤੁਸੀਂ ਐਦਾਂ ਕਰੋ ਸਰ ਮੈਂ ਨਾ ਤੁਹਾਨੂੰ ਘੰਟੇ ਤੱਕ ਦੱਸਦਾ ਜੀ ਫਿਰ ਹਾਂ ਠੀਕ ਹੈ ਜੀ ਲੈ ਗੱਡੀ ਵਾਲਿਆਂ ਦਾ ਫੋਨ ਵੀ ਆ ਗਿਆ ਨਿਮਾ ਗਰੇ ਆ ਗਏ ਫੋਨ ਹੋਰ ਵੀਰਾ ਤੇਰੇ ਤਾਂ ਪੈਰ ਭਾਗਾਂ ਵਾਲੇ ਸਾਡੇ ਵਾਸਤੇ ਅੱਛਾ ਹਾਂ ਇਹ ਫਿਰ ਰੰਗ ਕਿਹੜਾ ਲਈਏ ਆਪਾਂ ਗੱਡੀ ਦਾ ਹੁਣ ਮੈਂ ਤਾਂ ਐਂ ਕਹਿੰਦੀ ਚਿੱਟਾ ਰੰਗ ਲੈ ਲੈਂਦੇ ਕਾਲਾ ਰੰਗ ਲੈਂਦੇ ਕਾਲਾ ਰੰਗ ਵਧੀਆ ਲੱਗਦਾ ਹੋਰ ਚਾਚੀ ਦੇ ਸੂਟ ਵਰਗਾ ਹਾਂ ਨਾਲੇ ਹੋਰ ਹੈ ਲੋਕਾਂ ਦੀ ਨਜ਼ਰ ਨਹੀਂ ਲੱਗੂਗੀ ਹਾਂ ਸਹੀ ਗੱਲ ਹੈ ਬਾਕੀ ਚਾਚੀ ਦੀ ਸਲਾਹ ਲੈ ਲੈਣਾ ਚਾਚੀ ਤੂੰ ਦੱਸ ਗੱਡੀ ਦਾ ਕਿਹੜਾ ਰੰਗ ਲਈਏ ਗੱਡੀ ਦਾ ਰੰਗ ਤਾਂ ਭਾਈ ਜਿਹੜਾ ਮਰਜ਼ੀ ਲੈ ਲਓ ਨਾ ਫੇਰ ਵੀ ਤੇਰੇ ਮਨ ਨੂੰ ਕਿਹੜੀ ਚੀਜ਼ ਚੰਗੀ ਲੱਗਦੀ ਕਿਹੜਾ ਰੰਗ ਚੰਗਾ ਲੱਗਦਾ ਉਹ ਦੱਸ ਤੂੰ ਚਾਚੀ ਨੇ ਤਾਂ ਤੈਨੂੰ ਪਤਾ ਹੀ ਹੈ ਉਮਰ ਉਤਰੀ ਪਈ ਹੈ ਮੈਨੂੰ ਤਾਂ ਹੁਣ ਕੁਛ ਨਹੀਂ ਚੰਗਾ ਲੱਗਦਾ ਜਿਹੜਾ ਸੋਨੂੰ ਚੰਗਾ ਲੱਗਦਾ ਭਾਈ ਲੈ ਆਓ ਚਾਚੀ ਖੁਸ਼ ਜੀ ਨਹੀਂ ਲੱਗਦੀ ਚਾਚੀ ਖੁਸ਼ ਨਹੀਂ ਸਾਡੀ ਗੱਡੀ ਤੋਂ ਨਾ ਖੁਸ਼ ਹਾਂ ਖੁਸ਼ ਕਿਉਂ ਨਹੀਂ ਬੀਪੀ ਜਾ ਲੋ ਲੱਗਦਾ ਮੈਨੂੰ ਤਾਂ ਬਸ ਅੱਜ ਸਵੇਰੇ ਬੀਪੀ ਜਾ ਲੋ ਹੋ ਗਿਆ ਸੀ ਹਾਂ ਜਵਾਨ ਵੀ ਆ ਠੀਕ ਹੈ ਬੁੱਲੇ ਜੇ ਕੰਮ ਦੇ ਨੇ ਜਦੋਂ ਬੋਲਦੀ ਹੈ ਨਾ ਹੁਣ ਤਾਂ ਠੀਕ ਹੈ ਚਲ ਐਦਾਂ ਕਰਦੇ ਜੇ ਗੱਡੀ ਆਊਗੀ ਨਾ ਆਪਾਂ ਚਾਚੀ ਨੂੰ ਦਵਾਈ ਦਵਾ ਲਿਆ ਕਰੂੰਗੇ ਹੈਨਾ ਹਾਂ ਹਾਂ ਇੱਕ ਗੱਲ ਹੋਰ ਜਦੋਂ ਗੱਡੀ ਆਊਗੀ ਨਾ ਤੇਲ ਤਾਂ ਹੀ ਚੋਣਾ ਦੋਨੇ ਕੋਲਿਆਂ ਤੇ ਹਾਂ ਸਾਗਣ ਦੇਣਾ ਪਊਗਾ ਤੈਨੂੰ ਦੇਖ ਲੈ ਫਿਰ ਕੋਈ ਨਾ ਚੋ ਦੂੰਗੀ ਤੇਲ ਵਾਲੀ ਕਿੱਡੀ ਕੁ ਗੱਲ ਹੈ ਹਾਂ ਹਾਂ ਕੋਈ ਨਹੀਂ ਤੁਸੀਂ ਮਾਰੋ ਗੱਲਾਂ ਮੈਂ ਮੜਾ ਜਾਇਆ ਮੈਂ ਠੀਕ ਹੈ ਠੀਕ ਹੈ ਲੈ ਚਾਚੀ ਹੁਣ ਤਾਂ ਮੌਜ ਬਣ ਜੂਗੀ ਜੇ ਕਈ ਵਾਰ ਤਾਂ ਦਿੜਬੇ ਜਾਣਾ ਹੋਇਆ ਕਰੂਗਾ ਕੋਈ ਕੱਪੜਾ ਲੀੜਾ ਲੈਣ ਨਾ ਆਪਾਂ ਗੱਡੀ 'ਚ ਹੀ ਚੱਲਿਆ ਕਰਾਂਗੇ ਨਹੀਂ ਬੱਸਾਂ ਦੇ ਧੱਕੇ ਖਾਂਦੀ ਫਿਰਦੀ ਰਹਿਣੀ ਨਹੀਂ ਉਹੀ ਗੱਲ ਹੈ ਕਹਿੰਦੇ ਨਹੀਂ ਹੁੰਦੇ ਕਹਿੰਦਾ ਸਾਨੂੰ ਕਿਹੜਾ ਪੁੱਛਦਾ ਤੇਰੀ ਬੱਲੇ ਬੱਲੇ ਹੈ ਸਾਨੂੰ ਕਿਹਨੇ ਪੁੱਛਣਾ ਹੈ ਫਿਰ ਤਾਂ ਤੁਹਾਡੀ ਗੱਡੀ ਵਾਲਿਆਂ ਦੀ ਬੱਲੇ ਬੱਲੇ ਹੋਊਗੀ ਕੋਈ ਨਾ ਤੈਨੂੰ ਵੀ ਨਾਲ ਲਿਜਾਇਆ ਕਰਾਂਗੇ ਇਕੱਲੇ ਨਹੀਂ ਅਸੀਂ ਜਾਂਦੇ ਅੱਛਾ ਹਾਂ ਫਿਰ ਤਾਂ ਠੀਕ ਹੈ ਜੇ ਲੈ ਕੇ ਜਾਇਆ ਕਰੋਗੇ ਚੱਲ ਧੰਨਵਾਦ ਹੈ ਤੁਹਾਡਾ ਭਾਈ ਮੈਂ ਬੱਸਾਂ ਤੇ ਜਾਂਦੀ ਹਾਂ ਗੇੜੇ ਖਾਂਦੀ ਚੱਲ ਤੁਹਾਡੇ ਨਾਲ ਗੱਡੀ 'ਚ ਬਹਿ ਕੇ ਵਗ ਜਾ ਕਰੂੰਗੀ ਠੀਕ ਹੈ ਠੀਕ ਹੈ ਹਾਂ ਫਾਇਦਾ ਤਾਂ ਮੈਨੂੰ ਹੋਊਗਾ ਹੀ ਬਹੁਤ ਹਾਂ ਹੋਰ ਚੰਗਾ ਫਿਰ ਚਾਚੀ ਚਾਹ ਤਾਂ ਪੀ ਜਾਂਦੀ ਨਾ ਚਾਹ ਨਹੀਂ ਮੈਂ ਪੀਂਦੀ ਮੈਂ ਚੱਲਦੀ ਹਾਂ ਅੱਜ ਮੇਰਾ ਚਿੱਤ ਜਿਹਾ ਠੀਕ ਨਹੀਂ ਹੈਗਾ ਤੇਜ਼ਾਬ ਬਣ ਰਿਹਾ ਹੁਣ ਮੈਨੂੰ ਲੱਗਦਾ ਮੇਰਾ ਤੇਜ਼ਾਬ ਬਾਹਲਾ ਬਣ ਜਾਂਦਾ ਹਾਂ ਹਾਂ ਹੀ ਲੱਗਦਾ ਮੈਨੂੰ ਤਾਂ ਚੰਗਾ ਲੈ ਦੇਖ ਲੈ ਬੁੜੀ ਜੀ ਤਾਂ ਫੱਕੀ ਨਹੀਂ ਰਿਹਾ ਮੱਚੀ ਪਈ ਅੰਦਰੋਂ ਐਂ ਨਹੀਂ ਕਹਿੰਦੀ ਵੀ ਤੁਹਾਡੀ ਗੱਡੀ ਦੀ ਟੈਨਸ਼ਨ ਕਰਕੇ ਮੇਰਾ ਤਾਂ ਬੀਪੀ ਲੋ ਹੋ ਰਿਹਾ ਦੇਖ ਲੈ ਨਾਲੇ ਚੋਰ ਨਾਲੇ ਚਤਰਾਈ ਨਾਲੇ ਤਾਂ ਕਹਿੰਦੀ ਤਾਈ ਗੱਡੀ ਕਿਹੜੇ ਰੰਗ ਦੀ ਲਈਏ ਕਾਲੇ ਰੰਗ ਦੀ ਲਈਏ ਕੀ ਗੱਲ ਤਾਈ ਦੀ ਇੱਕ ਤੇ ਸੱਟਾਂ ਮਾਰਨ ਨੂੰ ਕਿਉਂ ਮੈਂ ਕਦੇ ਗੱਡੀਆਂ ਦੇਖੀਆਂ ਕੋਈ ਨਾ ਕਰਦੀਆਂ ਬਾਹਰਲੇ ਦੇਸ ਵਾਲੇ ਮੁੰਡੇ ਨੂੰ ਫੋਨ ਮੇਰੇ ਭਤੀਜੇ ਨੂੰ ਬੁਲਾ ਕੇ ਗੱਡੀ ਅੱਜੇ ਲੈ ਕੇ ਆਉਂਦੀਆਂ ਇਹ ਕੀ ਜਾਣਨਗੇ ਹਾਂਜੀ ਹਾਂਜੀ ਚਲੋ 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 ਚਾਚੀ ਤੈਨੂੰ ਮਹਾਰਾਜ ਸੋਨੂੰ ਵੀ ਵਧਾਵੇ ਨਾਲੇ ਮੇਰੀ ਗੱਲ ਸੁਣ ਲੈ ਜਿਹੜੀ ਚੀਜ਼ ਲੈਣੀ ਹੁੰਦੀ ਮੈਂ ਚੁੱਪ ਕਰਕੇ ਲੈ ਲੈਂਦੀ ਮੈਂ ਚਾਰ ਚਾਰ ਨਹੀਂ ਵਾਲੀ ਕਰਦੀ ਹੁੰਦੀ ਅੱਛਾ ਇਹ ਤਾਂ ਤੂੰ ਬਹੁਤ ਵਧੀਆ ਕੀਤਾ ਚਾਚੀ ਗੱਡੀ ਲਿਆਂਦੀ ਰੌਲਾ ਨਹੀਂ ਪਾਇਆ ਮੈਂ ਜਾਂਦੀ ਮੈਂ ਤਾਂ ਚੱਲ ਠੀਕ ਹੈ ਤੇ ਮਿੱਠਾ ਮੂੰਹ ਕਦ ਕਰਾਉਂਗੀ ਹਾਂ ਆ ਜਾ ਮਿੱਠਾ ਮੂੰਹ ਕਰਾਉਂਗੀ ਲੈ ਆਉਂਦੇ ਨਹੀਂ ਅਸੀਂ ਤੂੰ ਡੱਬਾ ਲੈ ਕੇ ਸਾਡੇ ਘਰੇ ਆਈ ਕੋਈ ਨਾ ਆਪਾਂ ਤਾਂ ਬਰਫੀ ਵੀ ਕਰੀ ਜਾਂਦੇ ਆਪਾਂ ਮੁਬਾਰਕਾਂ ਦਿੱਤੀਆਂ ਨਹੀਂ ਹੈਗੀਆਂ ਦੇ ਤਾਂ ਦਿੱਤੀਆਂ ਹੀ ਮੈਂ ਮੁਬਾਰਕਾਂ ਕੋਈ ਨਾ ਛੋਟਾ ਕਿਹੜਾ ਕੁਛ ਬੰਦੇ ਆ ਮੁਬਾਰਕਾਂ ਤੈਨੂੰ ਗੱਡੀ ਦੀਆਂ ਹੈ ਹਾਂ ਹਾਂ ਤੁਹਾਨੂੰ ਵੀ ਪੁੱਤ ਤੁਹਾਨੂੰ ਕਿੰਨੇ ਦੀ ਲਈ ਹੈ ਗੱਡੀ ਭਈ ਐਂ ਤਾਂ ਮੈਨੂੰ ਪਤਾ ਨਹੀਂ ਮੇਰੇ ਭਤੀਜੇ ਨੇ ਘਾਟਾ ਵਾਧਾ ਜਾ ਕਰਿਆ ਉਸੇ ਨੂੰ ਪਤਾ ਹੈ ਚਲੋ ਵਧੀਆ ਗੱਲ ਹੈ ਨਾ ਗੱਡੀ ਆਇਆ ਪਤਾ ਨਹੀਂ ਭਈ 12 ਲੱਖ ਦੀ ਪਤਾ ਨਹੀਂ 15 ਦੀ ਆਪਾਂ ਨੂੰ ਨਹੀਂ ਪਤਾ ਕਿੰਨੇ ਦੀ ਆਈ ਹੈ ਚਾਚੀ ਮੁਬਾਰਕਾਂ ਤੈਨੂੰ ਹੈ ਇੰਨੇ ਕੋ ਤਾਈ ਹੁਣ ਇੰਨੇ ਕ ਪੈਸੇ ਤਾਂ ਮਾਮੂਲੀ ਹੁੰਦੇ ਨੇ ਪਤਾ ਹੀ ਲੱਗ ਜਾਂਦੇ ਨੇ ਤੇਰੇ ਵਾਸਤੇ ਇਹ ਪੈਸੇ ਤਾਂ 12 13 ਹਜ਼ਾਰ ਮੰਗੂ ਹੀ ਨੇ ਹਾਂ ਠੀਕ ਹੈ ਚੰਗਾ ਚਾਚੀ ਚੰਗਾ ਠੀਕ ਹੈ ਹਾਂਜੀ ਚਾਚੀ ਦਾ ਚਾੜਤੀ ਚੰਡੋਲ ਤੇ ਹੁਣ ਆਊਗਾ ਨਜ਼ਾਰਾ ਜਦੋਂ ਕਿਸ਼ਤਾਂ ਨੇ ਆਉਣਗੇ ਘਰੇ ਇਹਨੇ ਹਾਂ ਪੱਕਾ ਕਿਸ਼ਤਾਂ ਤੇ ਲਈ ਹੋਣੀ ਹਾਂ ਕਿਸ਼ਤਾਂ ਤੇ ਲਈਏ ਪੱਕੇ ਨਾਲੇ ਗੱਡੀ ਤਾਂ ਪੁਰਾਣੀ ਲੱਗਦੀ ਹੈ ਮੈਨੂੰ ਨਵੀਂ ਨਹੀਂ ਹੈਗੀ ਨਵੀਂ ਤਾਂ ਨਹੀਂ ਹੈ ਪੁਰਾਣੀ ਗੱਡੀ ਤੇ ਹੋ ਜਾਂਦਾ ਲੋਨ ਹਾਂ ਪੁਰਾਣੀ ਵੀ ਮਿਲ ਜੇ ਦੇਖੀ ਲੋਨ ਤਾਂ ਹੋ ਜਾਂਦਾ ਹੁਣ ਕਹਿੰਦੀ ਵੀ ਪੁਰਾਣੀ ਗੱਡੀ ਫੜਾਂ ਤਾਂ ਐ ਮਾਰੀ ਬੇਰੇ 13 ਲੱਖ ਮੇਰੇ ਵਾਸਤੇ ਕੀ ਚੀਜ਼ ਹੈ ਆਪਣੇ ਤਾਂ ਜਾੜ ਥੱਲੇ ਆ ਗਈ ਹਾਂ ਹੁਣ ਆਊਗਾ ਸਵਾਦ ਜਿਵੇਂ ਨੇ ਮੈਨੂੰ ਲਿਆ ਸੀ ਨਾ ਗੇੜ ਚ ਇਹਨੂੰ ਹੁਣ ਆਪਾਂ ਨੇ ਐ ਹੀ ਲਿਆ ਬਸ ਬਸ ਚੱਲ ਚੱਲ ਫਿਰ ਚੱਲ ਮੱਥਾ ਦਾ ਟੇਕ ਆਈਏ ਚਲ ਆ ਜਾ ਸੁੱਕ ਗਏ ਕੱਪੜੇ ਜੇ ਲਾ ਹੀ ਲੈਣੀ ਆ ਦੇਖ ਵਿੱਚੋਂ ਗਿੱਲੇ ਪਏ ਨੇ ਪਰ ਜੈ ਚਾਚੀ ਹਾਂ ਪ੍ਰੀਤ ਕਿਵੇਂ ਆਈ ਆਉਣਾ ਤਾਂ ਕਿਵੇਂ ਚਾਚੀ ਮੈਂ ਤਾਂ ਪੈਸੇ ਜੇ ਲੈਣੇ ਸੀ ਜਿਹੜੇ ਮੈਂ ਤੁਹਾਨੂੰ ਲੈਣੇ ਨੇ ਤੈਨੂੰ ਅੱਜੇ ਚਾਹੀਦੇ ਨੇ ਅੱਜੇ ਲੋੜ ਹੈ ਮੈਨੂੰ ਜ਼ਰੂਰੀ ਲੋੜ ਹੈਗੀ ਮੈਂ ਮਰ ਜਾ ਮੈਂ ਤਾਂ ਕਿਸ਼ਤ ਭਰਨੀ ਸੀ ਕਾਦੀ ਹੈ ਕਾਦੀ ਕਿਸ਼ਤ ਉਹ ਤਾਂ ਉਂ ਗੱਲ ਕਰਦੀ ਆ ਮੈਂ ਅੱਛਾ ਹਾਂ ਉਂ ਤੂੰ ਐ ਕਰ ਤੂੰ ਮੈਨੂੰ ਪੈਸੇ ਦੇ ਦੇ ਜੇ ਤੈਨੂੰ ਲੋੜ ਹੋਈ ਨਾ ਜਾਦੇ ਤੂੰ ਆਥਣੇ ਮੱਥੋਂ ਪੈਸੇ ਲੈ ਆਈ ਦੁਬਾਰੇ ਅੱਛਾ ਹਾਂ ਚਲ ਕੋਈ ਨਹੀਂ ਦੇ ਦਾਨੀ ਫਿਰ ਮੈਂ ਲਿਆਉਣੀ ਅੰਦਰੋਂ ਲਿਆ ਚੰਗਾ ਹੁਣ ਲੱਗੂ ਨੂੰ ਸੇਕ ਸਮਾਰ ਕੇ
ਜਿਵੇਂ ਨੇ ਮੇਰੇ ਨਾਲ ਕਰੀ ਤੀ ਨਾ ਮੈਂ ਵੀ ਇਹਦੇ ਨਾਲ ਐਂ ਕਰੂੰਗੀ ਲੈ ਫੜ ਲੈ ਚਾਚੀ ਪੂਰਾ 5000 ਹੈ ਠੀਕ ਹੈ ਚਾਚੀ ਚੱਲ ਠੀਕ ਹੈ ਚੰਗਾ ਫਿਰ ਹਾਂ ਹਾਂ ਜੀ ਐਂ ਹੱਥਣੇ ਕੋਈ ਚੱਕਰ ਨਹੀਂ ਕੋਈ ਨਹੀਂ ਹਾਂ ਚੰਗਾ ਪੈਸੇ ਤਾਂ ਇਹਦੇ ਤੇ ਕਿਸ਼ਤ ਕਿੱਥੋਂ ਭਰੂੰਗੀ ਮੈਂ ਦੱਸਿਆ ਪਈ ਛੇੜ ਲਿਆ ਕਿਤੇ ਕਿਸ਼ਤ ਵਾਲਾ ਖਰਚ ਨਾ ਜੇ ਬੇਇੱਜ਼ਤੀ ਹੋਊਗੀ ਚੱਲ ਦੇਖੀ ਜਾਊਗੀ ਫਿਰ ਹੋਰ ਕੀ ਵਾਏ ਹੁਣ ਜੇ ਇਹਨੂੰ ਖੜ ਖੜ ਕੇ ਕਰ ਲੈ ਕੰਮ ਮਾੜਾ ਪਹਿਲੀ ਕਿਸ਼ਤ ਮਾਤਾ ਜੀ ਤੁਸੀਂ ਲੇਟ ਨਾ ਕਰੋ ਜੀ ਕੋਈ ਗੱਲ ਨੀ ਬੇਟਾ ਦੇਖ ਹੁਣ ਜੇ ਮੇਰੇ ਕੋਲ ਹੁੰਦੇ ਤਾਂ ਮੈਂ ਭਰ ਦਾਂਦੀ ਦੇਖ ਐਂ ਜੀ ਐਡੀ ਬੋਲਣ ਵਾਲੀ ਕਿਹੜੀ ਗੱਲ ਹੈ ਉਹ ਆਊਗਾ ਦੇਖ ਉਹ ਭਰ ਆਊਗਾ ਜੇ ਨਾ ਵੀ ਆਇਆ ਉਹਨੂੰ ਫੋਨ ਕਰ ਦਿੰਦੀ ਆ ਉੱਥੇ ਥੋੜ੍ਹੀ ਜਾਂ ਏਜੰਸੀ ਹੈ ਬੈਂਕ 'ਚ ਕਿੱਥੇ ਵੀ ਭਰਾਉਂਦੇ ਹੋ ਉੱਥੇ ਭਰਿਆ ਫਿਰ ਮਾੜਾ ਜਿਹਾ ਛੇਤੀ ਭਰ ਦਿਓ ਜੀ ਨਹੀਂ ਤੁਹਾਨੂੰ ਪਲਾਂਟੀ ਪਾ ਦੇਣਗੇ ਜੀ ਉਹ ਜੀ ਪੁੱਤ ਮੈਨੂੰ ਤਾਂ ਦੇਖੋ ਪਤਾ ਨਹੀਂ ਵੀ ਕੀ ਹੁੰਦੀ ਹੈ ਉਹੀ ਦਵਾ ਕੇ ਲੈ ਤੂੰ ਉਸੇ ਨੂੰ ਪਤਾ ਕੋਈ ਨਾ ਨਹੀਂ ਕਿਸ਼ਤ ਭਰਾਂਗੇ ਜੀ ਠੀਕ ਹੈ ਜੀ ਹਾਂ ਕੋਈ ਨਹੀਂ ਭਰ ਦਿਆਂਗੇ ਨਸੀਬੋ ਕਿੱਥੋਂ ਤਾਂ ਸਿਆਪਾ ਛੇੜ ਲਿਆ ਸੀ ਲੋਕਾਂ ਨੇ ਮਗਰ ਲਾ ਕੇ ਗੱਡੀਆਂ ਲੈਂਦੀ ਫਿਰਦੀਆਂ ਪੱਲੇ ਤਾਂ ਤੇਰੇ ਪੈਸਾ ਨਹੀਂ ਆ ਹੁਣ ਭਰੀ ਚੱਲ ਕਿਸ਼ਤਾਂ ਹੈ ਕਿਤੇ ਲੈਣੇ ਦਾ ਦੇਣਾ ਤਾਂ ਨਹੀਂ ਪੈ ਗਿਆ ਮੈਨੂੰ ਹੁਣ ਮੈਨੂੰ ਤਾਂ ਫਿਕਰ ਲੱਗਿਆ ਪਿਆ ਜੇ ਨਾ ਕਿਸ਼ਤ ਭਰੀ ਗਈ ਤਾਂ ਬਦਨਾਮੀ ਹੋਊਗੀ ਕੀ ਲੈਣਾ ਸੀ ਤਾਂ ਗੱਡੀਆਂ ਤੋਂ ਚੰਗੀ ਭਲੀ ਰੋਟੀ ਖਾਂਦੀ ਤੀ ਪਕਾ ਕੇ ਚੱਲ ਕਰਦੀ ਹਾਂ ਕੋਈ ਹੀਲਾ ਸਰ ਸੁਣਿਓ ਜੀ ਹਾਂਜੀ ਤੁਸੀਂ ਚਾਚੀ ਕਿ ਨਹੀਂ ਆਏ ਸੀ ਹਾਂਜੀ ਉਹ ਗੱਡੀ ਦੀ ਕਿਸ਼ਤ ਰਹਿੰਦੀ ਹੈ ਜੀ ਇਹਨਾਂ ਨੂੰ ਉਹ ਲੈਣਾ ਸੀਗੇ ਉਹ ਸਰ ਤੁਸੀਂ ਕਿੱਥੇ ਫਸਾਤੇ ਪੈਸੇ ਇਹ ਤਾਂ ਚਾਚੀ ਨੰਗ ਮਲੰਗ ਹੈ ਅੱਛਾ ਜੀ ਇਹ ਤਾਂ ਕਮੇਟੀਆਂ ਕਮੂਟੀਆਂ ਜੀ ਪਾਈ ਜਾਂਦੀ ਹੈ ਕਿਸ਼ਤ ਦਿੰਦੀ ਨਹੀਂ ਹੈ ਇਹ ਤਾਂ ਪਹਿਲਾਂ ਹੀ ਪਿੱਛੇ ਜਿਹੇ ਨੇ ਟੀ ਵੀ ਲਿਆ ਫਰਿੱਜ ਲਿਆ ਅੱਛਾ ਜੀ ਕਿਸ਼ਤਾਂ ਕੁਸ਼ਤਾਂ ਭਰੀਆਂ ਨਹੀਂ ਬੈਂਕ ਵਾਲੇ ਟੀ ਵੀ ਵੀ ਚੱਕ ਲੈ ਗਏ ਫਰਿੱਜ ਵੀ ਚੱਕ ਲੈ ਗਏ ਤੁਸੀਂ ਲੋਨ ਦੇਖ ਕੇ ਦਿਆ ਕਰੋ ਲੋਕਾਂ ਨੂੰ ਅਸੀਂ ਕੀ ਦੇਈਏ ਜੀ ਉਹ ਬੈਂਕ ਮੈਨੇਜਰ ਨੇ ਦੇ ਤਾ ਜੀ ਸਾਨੂੰ ਤਾਂ ਬਸ ਡਿਊਟੀ ਹੈ ਜੀ ਕਿ ਕਿਸ਼ਤਾਂ ਲਿਆਓ ਜੀ ਕਿਸ਼ਤਾਂ ਦੇ ਆਓ ਬਸ ਆਹ ਕੰਮ ਹੈ ਜੀ ਸਾਡਾ ਤਾਂ ਤੁਸੀਂ ਇੱਦਾਂ ਕਰੋ ਵੀਰ ਜੀ ਹਾਂਜੀ ਤੁਸੀਂ ਬੈਂਕ ਮੈਨੇਜਰ ਨੂੰ ਕਹੋ ਕਿ ਤੁਸੀਂ ਦੇ ਦਿੱਤਾ ਜੀ ਲੋਨ ਬਹੁਤ ਜ਼ਿਆਦਾ ਗਲਤ ਆ ਅੱਛਾ ਜੀ ਇਹ ਬੁੜੀ ਨਹੀਂ ਹੈਗੀ ਠੀਕ ਆ ਤੁਸੀਂ ਜੇ ਕਿਸ਼ਤ ਨਾ ਭਰੀ ਨਾ ਤੁਸੀਂ ਮੈਨੇਜਰ ਨੂੰ ਕਹੋ ਤੁਸੀਂ ਗੱਡੀ ਚੱਕ ਲਓ ਜੀ ਇਹਨਾਂ ਦੀ ਠੀਕ ਹੈ ਚੱਲ ਸੋਨੇ ਦੱਸਤਾ ਜੀ ਮੈਂ ਜਾ ਕੇ ਮੈਨੇਜਰ ਨੂੰ ਦੱਸ ਦੂੰਗਾ ਹਾਂ ਕਿ ਐਂ ਕਰਕੇ ਆਹ ਗੱਲਬਾਤ ਹੈ ਜੀ ਹਾਂ ਪਰ ਤੁਸੀਂ ਦੱਸਿਓ ਨਾ ਕਿਸੇ ਨੂੰ ਹਾਂਜੀ ਕਿ ਮੈਂ ਗੱਲ ਕਰੀ ਹੈ ਠੀਕ ਹੈ ਠੀਕ ਹੈ ਜੀ ਇਹ ਤਾਂ ਬੁੜੀ ਬਹੁਤ ਖਰਾਬ ਹੈ ਨਾ ਚੱਲ ਮੈਂ ਜਾ ਕੇ ਦੱਸ ਦੂੰਗਾ ਆਹ ਸਰ ਚਾਹ ਪਲਾਈ ਜੀ ਨਾ ਬਸ ਧੰਨਵਾਦ ਜੀ ਹਾਂ ਲੈ ਬੁੜੀਏ ਹੁਣ ਹੋ ਗਿਆ ਟਿੱਟ ਫੋਰ ਟੈਟ ਕੰਮ ਉਹ ਲੇਟ ਹੋਈ ਜਾਂਦਾ ਮੈਂ ਤਾਂ ਉਹ ਪ੍ਰੀਤ ਆ ਮੇਰਾ ਫੋਨ ਰਹਿ ਗਿਆ ਫੜਾਈ ਮੜਾ ਜਾ ਬਹੁਤ ਗਲਤ ਕੰਮ ਕਰਿਆ ਹੈ ਮੈਨੂੰ ਪੈਸਿਆਂ ਦੀ ਲੋੜ ਸੀਗੀ ਹੁਣ ਮੈਂ ਕੀ ਕਰਾਂ ਕਿਤੋਂ ਮੰਗ ਕੇ ਲਿਆਵਾਂ ਗਲਤ ਕੰਮ ਨੂੰ ਚਾਚੀ ਮੈਂ ਤਾਂ ਉਹ ਲੈਣੇ ਤੇ ਤੁੱਥੋਂ ਮੈਂ ਕਿਹੜਾ ਦੇਖੋ ਤੁੱਥੋਂ ਵੱਧ ਲੈ ਕੇ ਆਈਆਂ ਜਿੰਨੇ ਲੈਣੇ ਤੇ ਜੀ ਉਹਨੇ ਲੈ ਕੇ ਆਈਆਂ ਮੈਂ ਤਾਂ ਚੱਲ ਚਾਚੀ ਐਂ ਹੁੰਦਾ ਵੀ ਚੱਲ ਜੇ ਤੈਨੂੰ ਲੋੜ ਪੈਂਦੀ ਤੂੰ ਲੈ ਲੈਂਦੀ ਪਰ ਚਾਚੀ ਹੁਣ ਸਾਡੇ ਕੋਲ ਵੀ ਹੈ ਨਹੀਂ ਚੱਲ ਹੁਣ ਮੈਂ ਕੀ ਕਰਾਂ ਮੇਰੇ ਜਾਨ ਨੂੰ ਸਿਆਪਾ ਹੋ ਗਿਆ ਕੀ ਹੋ ਗਿਆ ਚੱਲ ਕੋਈ ਨਾ ਚਾਚੀ ਕਿਉਂ ਟੈਨਸ਼ਨ 'ਚ ਹੋਈ ਪਈ ਤੂੰ ਐਨੀ ਵੇ ਗੁਰਿੰਦਰ ਹਾਂ ਕਾਹਨੂੰ ਛੇੜੇ ਛੇੜਦਾ ਵੇ ਉਹ ਗੱਡੀ ਦਾ ਪੰਗਾ ਮੈਂ ਕਿਸ਼ਤਾਂ ਤੇ ਲੈ ਲਿਆ ਤੂੰ ਤਾਂ ਕਹਿੰਦੀ 12-13 ਲੱਖ ਦੀ ਕਿੱਡੀ ਕੋਈ ਗੱਲ ਹੈ ਮੈਂ ਤਾਂ ਨਗਦ ਲੈ ਕੇ ਆਈ ਆ ਨਹੀਂ ਆਈ ਤਾਂ 12-13 ਲੱਖ ਦੀ ਸੀ ਕਿਸ਼ਤਾਂ ਨਾਲ ਲਹੂਦਾ ਮਸਾਂ ਹੁਣ ਮੇਰੀ ਜਾਨ ਨੂੰ ਸਿਆਪਾ ਹੋ ਗਿਆ ਕਿਸ਼ਤ ਹੁਣ ਮੈਥੋਂ ਭਰੀ ਨਹੀਂ ਗਈ ਪੈਸੇ ਲੈ ਗਿਆ ਮੇਰਾ ਭਤੀਜਾ ਆਹ ਕੰਜਰਖਾਨਾ ਹੋ ਗਿਆ ਮੈਂ ਤਾਂ ਪੁੱਛਣਾ ਹੁਣ ਉਹੀ ਗੱਲ ਹੈ ਕਿ ਟੈਨਸ਼ਨ ਨਾਲ ਮਰਨ ਵਾਲੀ ਹੋਈ ਪਈਆਂ ਵੀ ਕਿਸ਼ਤਾਂ ਭਰਾਂ ਕਿੱਥੋਂ ਤੇਰੇ ਮੁੰਡੇ ਨੂੰ ਫੋਨ ਮਾਰਦੇ ਕੈਨੇਡਾ ਤੋਂ ਪਾ ਦੂਗਾ ਉਧਰੋਂ ਹੁਣ ਕਾਹਨੂੰ ਪੁੱਛਦਾ ਕੋਈ ਤੈਨੂੰ ਪਤਾ ਤਾਂ ਹੈਗਾ ਉਹੀ ਗੱਲ ਹੈ ਕਿ ਆਪਦੀ ਸਿਆਣ ਫਾਪ ਦੇ ਪੱਲੇ ਰੱਖੇ ਕਿਸੇ ਨੂੰ ਦੇਣ ਦੀ ਤਾਂ ਲੋੜ ਹੀ ਨਹੀਂ ਹੁੰਦੀ ਚਾਚੀ ਗੱਲ ਸੁਣ ਮੇਰੀ ਹੁਣ ਸੁਣੀ ਹੋਈ ਹੈ ਗੱਲ ਸੁਣ ਹੁਣ ਲੱਗਦਾ ਪਤਾ ਹੁੰਦਾ ਅਹਿਸਾਸ ਜਦੋਂ ਆਪਾਂ ਦੂਏ ਦੇ ਘਰੇ ਸੀਖ ਲਾ ਕੇ ਪਿੱਛੇ ਹੁੰਦੇ ਹੈ ਤਾਂ ਸਵਾਦ ਆਉਂਦਾ ਜਦੋਂ ਆਪਦੇ ਘਰੇ ਅੱਗ ਲੱਗਦੀ ਹੈ ਹੁੰਦੀ ਤਕਲੀਫ ਫਿਰ ਹਾਂ ਵਰਿੰਦਰ ਤੇਰੀ ਗੱਲ ਸਹੀ ਹੈ ਚਾਚੀ ਤੂੰ ਕੀ ਕਰਦੀ ਸੀ ਤੂੰ ਵਿਚਾਰੀ ਮੇਰੀ ਘਰ ਵਾਲੀ ਭੋਲੀ ਨੂੰ ਤੂੰ ਇਹਨੂੰ ਸਰੀਸ ਲਾ ਕੇ ਲੰਘ ਜਾਂਦੀ ਤੀ ਆਹ ਸਮਾਨ ਲੈ ਲਿਆ ਆਹ ਸਮਾਨ ਲੈ ਲੈ
ਇਹ ਵਿਚਾਰੀ ਲੈ ਲੈਂਦੀ ਸੀ ਫਿਰ ਮੇਤੋਂ ਗਾਲਾਂ ਖਾਂਦੀ ਸੀ ਪਿੱਛੋਂ ਤੂੰ ਦੇਖਦੀ ਸੀ ਤਮਾਸਾ ਫਿਰ ਉਹੀ ਗੱਲ ਹੋ ਗਈ ਗੁਰਿੰਦਰਾ ਕਿਸੇ ਦੇ ਘਰ ਨੂੰ ਅੱਗ ਲਾਉਣੀ ਚੰਗੀ ਨਹੀਂ ਹੁੰਦੀ ਕਹਿੰਦੇ ਅੱਗ ਲਾਈ ਡੱਬੂ ਕੰਧ ਤੇ ਉਹ ਜਦੋਂ ਹੁਣ ਮੇਰੇ ਘਰੇ ਡੱਬੂ ਬੋਲਿਆ ਤਾਂ ਮੈਨੂੰ ਫੇਰ ਪਤਾ ਲੱਗਿਆ ਫੇਰ ਪਤਾ ਲੱਗਿਆ ਵੀ ਕਿੰਨਾ ਔਖਾ ਹੁੰਦਾ ਬੰਦਾ ਚਾਚੀ ਤੂੰ ਤਾਂ ਸਾਡਾ ਮਜ਼ਾਕ ਉਡਾਉਂਦੀ ਸੀ ਤੁਸੀਂ ਆਹ ਚੀਜ਼ ਨਹੀਂ ਲਿਆਉਂਦੇ ਆਹ ਚੀਜ਼ ਨਹੀਂ ਲਿਆਉਂਦੇ ਅਸੀਂ ਨੇ ਪਤਾ ਇਹ ਸੋਚਿਆ ਤੇ ਵੀ ਸਾਡੇ ਕੁੜੀ ਆ ਦੇਖ ਉਹਨੂੰ ਵੀ ਪੜਾ ਲਿਖਿਆ ਕਿ ਅਸੀਂ ਕੋਈ ਵੱਡੀ ਅਫਸਰ ਬਣਾਵਾਂਗੇ ਕੋਈ ਸਰਕਾਰੀ ਨੌਕਰੀ ਤੇ ਲਾਵਾਂਗੇ ਅਸੀਂ ਆਪਦੀ ਕੁੜੀ ਵਾਸਤੇ ਪੈਸੇ ਇਕੱਠੇ ਕਰੇ ਨੇ ਉਹ ਤੋਂ ਹੀ ਤਾਂ ਗੱਲ ਹੈ ਕਹਿੰਦੇ ਫੋਕੀਆਂ ਫੜਾਂ ਦੇ ਵਿੱਚੋਂ ਕੁਝ ਨਹੀਂ ਨਿਕਲਦਾ ਹੁੰਦਾ ਹੈ ਅੱਗੇ ਗੱਲ ਕਰਨੀ ਹੈ ਤਾਂ ਕੋਈ ਤੰਤ ਦੀ ਕਰੋ ਹੈ ਅੱਜ ਤੋਂ ਬਾਅਦ ਉਹੀ ਗੱਲ ਹੈ ਕਿ ਮੈਂ ਕਿਸੇ ਨੂੰ ਨਹੀਂ ਚੰਗਾ ਮਾੜਾ ਕਹਿੰਦੀ ਜਿਹਾ ਜਿਹਾ ਕਿਸੇ ਦੇ ਘਰੇ ਹੈਗਾ ਉਹ ਜਿਹੀ ਖਾਓ ਕਿਸੇ ਦੀ ਰੀਸ ਕਰਨ ਦੀ ਪੂਰਾ ਲੋੜ ਨਹੀਂ ਹੁਣ ਲੱਗ ਗਈ ਤੈਨੂੰ ਸਮਝ ਵੀ ਕਿੰਨੀ ਤਕਲੀਫ ਹੁੰਦੀ ਹੈ ਮੇਰੇ ਨਾਲ ਵੀ ਉਹਦੋਂ ਬਹੁਤ ਬੀਤੀ ਰਹੀ ਹੈ ਤੂੰ ਮੈਨੂੰ ਸਮਝ ਲੱਗ 500 ਲੈ ਕੇ ਗਈ ਸੀ ਮੁੜ ਕੇ ਦੇਣ ਨਹੀਂ ਆਈ ਸੀ ਨਾਲੇ ਚਾਚੀ ਇਹ ਤਾਂ ਸਾਡੀ ਸਕੀਮ ਸੀ ਅਸੀਂ ਕੋਈ ਗੱਡੀ ਨਹੀਂ ਸੀ ਲੈਣੀ ਨਾ ਸਾਡੇ ਚ ਚਾਚੀ ਹਿੰਮਤ ਹੈ ਗੱਡੀ ਲੈਣ ਦੀ ਸਾਤੋਂ ਤਾਂ ਆ ਐਕਟੀਵਾ ਦੇ ਕਿਸ਼ਤਾਂ ਮੈਂ ਉਤਾਰੀਆਂ ਗਈਆਂ ਗੱਡੀ ਮੈਂ ਕਿੱਥੋਂ ਲੈ ਲੂੰਗਾ ਪ੍ਰਾਈਵੇਟ ਨੌਕਰੀ ਵਾਲਾ ਇਹ ਤਾਂ ਸਾਰਾ ਨਾ ਅਸੀਂ ਡਰਾਮਾ ਤੈਨੂੰ ਅਹਿਸਾਸ ਦਿਵਾਉਣ ਖਾਤਰ ਕਰਿਆ ਤਾ ਠੀਕ ਹੈ ਚੱਲ ਤੂੰ ਹੁਣ ਟੈਨਸ਼ਨ ਨਾ ਲੈ ਪ੍ਰੀਤ 5000 ਰੁਪਏ ਦੇ ਦੇ ਚਾਚੀ ਨੂੰ ਹਾਂ ਕੋਈ ਨਾ ਦੇ ਦੇ ਠੀਕ ਹੈ ਇਹਨੂੰ ਅਹਿਸਾਸ ਹੋ ਗਿਆ ਚਾਚੀ 5000 ਰੁਪਏ ਲੈ ਲੈ ਕਿਸ਼ਤ ਭਰ ਦੇ ਠੀਕ ਹੈ ਪਰ ਅੱਜ ਤੋਂ ਬਾਅਦ ਕਿਸੇ ਦੇ ਘਰੇ ਸੀਂਖ ਨਾ ਲਾਈ ਚੰਗਾ ਪੁੱਤ ਠੀਕ ਹੈ ਧੰਨਵਾਦ ਤੇਰਾ ਅੱਗੇ ਤੋਂ ਮੈਂ ਜਮਾਂ ਧਿਆਨ ਰੱਖੂੰਗੀ ਇਹੋ ਜਿਹੀਆਂ ਗੱਲਾਂ ਬਾਰੇ ਮੈਂ ਕਦੇ ਵੀ ਨਹੀਂ ਸੋਚਦੀ ਹਾਂ ਤੁਸੀਂ ਜਾਣਾ ਜੀ ਕੰਮ ਤੇ ਮੈਂ ਕੰਮ ਤੇ ਜਾਣਾ ਤੁਸੀਂ ਆ ਜਾ ਜੀ ਚਾਹ ਬਣਾਉਣੀ ਆ ਅੱਛਾ ਪੀ ਜਾ ਜਾ ਚਾਚੀ ਟੈਨਸ਼ਨ ਨਾ ਲੈ ਹੈ ਚੰਗਾ ਚੰਗਾ ਪੁੱਤ ਜਿਉਂਦਾ ਰਹਿ ਧੰਨਵਾਦ ਤੇਰਾ